ਧੁੱਪ ਚੜ੍ਹੀ ਹੋਈ ਹੈ। ਮੈਨੂੰ ਉਮੀਦ ਹੈ ਕਿ ਤੁਸੀਂ ਸਾਰੇ ਬਹੁਤ ਖੁਸ਼ਨੁਮਾ ਮਾਹੌਲ ਦੇ ਵਿੱਚ ਹੋਵੋਗੇ ਤੇ ਸਾਡੇ ਨਾਲ ਮਾਝੇ ਵਾਲਾ ਭਾਊ ਬਹੁਤ ਸੋਹਣਾ ਮਫਲਰ ਲੈ ਕੇ ਤੇ ਲੰਮਾ ਇੰਗਲੈਂਡ ਵਾਲਾ ਓਵਰਕੋਟ ਪਾ ਕੇ ਬਾਈ ਜੁਝਾਰ ਸਿੰਘ ਰੰਧਾਵਾ ਹੋ ਗਏ ਨੇ। ਉਹਨਾਂ ਨੂੰ ਸਤਿ ਸ਼੍ਰੀ ਅਕਾਲ ਬੁਲਾਉਂਦੇ ਆ। JSR ਸਿਆਲਾਂ ਦੀ ਰੁੱਤੇ ਤੁਹਾਡੀ ਕਿਵੇਂ ਮਦਦ ਕਰਦਾ ਹੈ? ਮੈਨੂੰ ਲੱਗਦਾ ਬਹੁਤ ਬਿਜ਼ੀ ਹੋ ਗਿਆ ਜੁਝਾਰ ਭਾਜੀ, ਤੁਸੀਂ ਬੜੀ ਮੁਸ਼ਕਲ ਸਮਾਂ ਕੱਢਿਆ ਇੰਟਰਵਿਊ ਲਈ। ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ ਪ੍ਰਬੰਧਕ ਜੀ, ਤੁਹਾਨੂੰ ਤੇ ਤੁਹਾਡੀ ਸਾਰੀ ਹੀ ਟੀਮ ਨੂੰ ਤੇ ਸਾਰੇ ਬਾਕੀ ਬਾਕੀ ਸਰੋਤਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਹਾਡੇ ਵੱਲ ਮੈਂ ਸੁਣਿਆ ਵੀ ਧੁੱਪ ਚੜੀ ਹੈ, ਤੇ ਸਾਡੇ ਹਾਲੇ ਤੇ ਵੀ ਓਵਰਕਾਸਟ ਹੀ ਚੱਲ ਰਿਹਾ, ਧੁੰਦ ਪਈ ਹੋਈ ਹੈ ਜੀ ਤੇ ਠੰਡ ਪੂਰੀ ਹੈ ਇੱਥੇ। ਤੇ ਵੈਸੇ ਵੀ ਆਕਲੈਂਡ ਨੂੰ ਇੱਥੇ 2-3 ਡਿਗਰੀ ਦਾ ਫਰਕ ਤੇ ਜ਼ਰੂਰ ਹੁੰਦਾ ਜੀ। ਅੱਛਾ ਪ੍ਰਬੰਧਕ ਜੀ, ਇੱਕ ਆਵਾਜ਼ ਦਾ ਥੋੜਾ ਜਿਹਾ ਦੇਖਿਓ ਵੀ ਆਵਾਜ਼ ਮੈਨੂੰ ਬਹੁਤ ਘੱਟ ਆ ਰਹੀ ਹੈ, ਦੇਖਿਓ ਜਰਾ ਕਿ ਤੁਹਾਡੀ ਆਵਾਜ਼ ਮੈਨੂੰ ਠੀਕ ਆ ਰਹੀ ਜੀ, ਕੋਈ ਐਸੀ ਗੱਲ ਨਹੀਂ, ਬਿਲਕੁਲ ਸਹੀ ਆਵਾਜ਼ ਆ ਰਹੀ ਹੈ। ਤੇ ਮੈਂ ਉਮੀਦ ਕਰਦਾ ਕਿ ਤੁਹਾਡੇ ਵਾਲੇ ਪਾਸੋਂ ਵੀ ਹੁਣ ਠੀਕ ਹੋਣਾ। ਤੁਹਾਨੂੰ ਆਵਾਜ਼ ਕਲੀਅਰ ਆ ਰਹੀ ਹੈ? ਹਾਂਜੀ, ਆਵਾਜ਼ ਮੈਨੂੰ ਕਲੀਅਰ ਤੇ ਆ ਰਹੀ, ਪਰ ਬਹੁਤ ਘੱਟ ਆ ਰਹੀ ਹੈ। ਤੇ ਮੈਂ ਦੇਖਦਾ ਜੀ ਅੱਛਾ ਜੀ, ਅਸਲ 'ਚ ਤੁਸੀਂ ਹੈਡਫੋਨ ਨਹੀਂ ਲਾਏ ਹੋਏ ਤੇ ਪਰ ਕੋਈ ਗੱਲ ਨਹੀਂ। ਆਪਾਂ ਗੱਲ ਸ਼ੁਰੂ ਕਰਦੇ ਹਾਂ ਜੁਝਾਰ ਭਾਜੀ ਵੀ ਲੰਮੇ ਸਮੇਂ ਤੋਂ ਕਮਿਊਨਿਟੀ ਦੇ ਵਿੱਚ ਹਰ ਮੌਸਮ ਦੇ ਵਿੱਚ JSR ਰੈਫਰੀਜਰੇਸ਼ਨ ਜਿਹੜੇ ਨੇ ਆਪਣੀ ਕਮਿਊਨਿਟੀ 'ਚ ਸੇਵਾ ਦੇ ਹਾਜ਼ਰ ਰਹਿੰਦੇ ਨੇ ਔਰ 24 ਘੰਟੇ ਸਰਵਿਸ ਜਿਹੜੀ ਤੁਹਾਡੀ ਬੜੀ ਪ੍ਰੋਂਪਟਲੀ ਰਿਸਪੌਂਸ ਹੁੰਦਾ ਦੇਸ਼ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ। ਜਿੱਥੇ ਕਿਤੇ ਤੱਕ ਵੀ ਸੋ ਫਾਰ ਜਿੰਨੇ ਰਿਸੋਰਸਿਸ ਹਨ ਤੁਹਾਡੇ ਕੋਲ ਉਹਦੇ ਮੁਤਾਬਕ ਤੁਸੀਂ ਅੱਛਾ ਕੰਮ ਕਰ ਰਹੇ ਹੋ। ਲੇਕਿਨ ਮੈਂ ਮਹਿਸੂਸ ਕਰਦਾ ਵੀ ਪਹਿਲਾਂ ਵੀ ਇੱਕ ਵਾਰ ਚਰਚਾ ਹੋਈ ਸੀ ਵੀ ਜਿਹੜੇ ਫਾਰਮਿੰਗ ਦੇ ਵਿੱਚ ਸਾਡੇ ਪੰਜਾਬੀ ਇਨਵੋਲਵ ਨੇ ਜਾਂ ਘਰਾਂ ਦੇ ਵਿੱਚ ਜਿਹੜੇ ਪੰਜਾਬੀ ਇਨਵੋਲਵ ਨੇ, ਸਿਆਲਾਂ ਦੀ ਰੁੱਤੇ JSR ਉਹਨਾਂ ਨੂੰ ਨਿੱਘੇ ਕਿਵੇਂ ਕਰਦਾ? ਹਾਂਜੀ ਵੀਰ ਜੀ, ਇਹ ਤੇ ਹੁਣ ਕਹਿੰਦੇ ਕਿ ਹਰ ਦੂਜੀ ਕਾਲ ਦਾ ਮਤਲਬ ਹੀ ਉਹ ਵੀ ਹਾਂਜੀ, ਉਹ ਕਹਿੰਦੇ ਜੀ ਹੁਣ ਠੰਡ ਲੱਗਦੀ ਹੈ ਤੇ ਸਾਨੂੰ ਇਹਦਾ ਕੋਈ ਹੀਲਾ ਚਾਹੀਦਾ। ਜਿਹੜੇ ਕੁਛ ਆਪਣੇ ਕਸਟਮਰ ਜਿਹੜੇ ਨੇ ਉਹ ਪਹਿਲਾਂ ਥੋੜਾ ਜਿਹਾ ਹੀਲਾ ਕਰ ਚੁੱਕੇ ਕਿ ਉਹਨਾਂ ਲੱਗ ਰਿਹਾ ਸੀ ਵੀ ਠੰਡ ਚੰਗਣੀ ਪੈਣੀ ਆ ਤੇ ਹਾਲੇ ਹੋਰ ਹੋਣੀ ਆ ਜੀ। ਵੇਖੋ ਉਹਦੀ ਹੁਣ ਬਾਕੀ ਹੁਣ ਕਰ ਰਹੇ ਨੇ ਇੰਤਜ਼ਾਮ ਉਹਦਾ ਕੋਈ ਨਾ ਕੋਈ। ਬੜੀ ਇੱਕ ਪਿੱਛੇ ਜਿਹੀ ਗੱਲ ਹੋਈ ਲਾਸਟ ਬੇਸਿਕਲੀ ਕੱਲ ਦੀ ਗੱਲ ਹੈ ਜੀ। ਇਹ ਆਪਣੇ ਕਿਸੇ ਕੋਰੇ ਕਲਾਇੰਟ ਦੇ ਨਾਲ ਹੋਣ ਦੀ ਸੀ ਗੱਲਬਾਤ, ਤੇ ਉਹ ਕਹਿ ਰਹੇ ਸੀ ਵੀ ਸਾਡੇ ਘਰ HRV ਵੀ ਲੱਗਾ ਆ ਤੇ ਸਾਡੇ ਘਰ ਹੀਟ ਪੰਪ ਵੀ ਲੱਗਾ ਤੇ ਸਾਡੇ ਜਿਹੜਾ ਹੀਟ ਪੰਪ ਨੇ ਧੁੱਕੀਆਂ ਕੱਢੀਆਂ ਹੋਈਆਂ ਜੀ ਉਹਦੀਆਂ ਮੀਟਰ ਦੀਆਂ, ਤੇ ਉਹ ਕਹਿੰਦੇ ਜੀ ਬਿਜਲੀ ਪੂਰੀ ਫੂਕ ਕੇ ਉਹ ਚੱਲ ਰਿਹਾ ਕੰਮ। ਤੇ ਪ੍ਰੋਬਲਮ ਇੱਥੇ ਆ ਰਹੀ ਹੈ ਜੀ ਉਹਨਾਂ ਨੂੰ ਕਿ ਉਹ ਕਹਿੰਦੇ ਜੀ ਵਿੰਡੋ ਖੋਲ ਕੇ ਉਹਨਾਂ ਨੇ ਫੋਟੋਆਂ ਮੈਨੂੰ ਭੇਜੀਆਂ ਤੇ ਉਹ ਫੋਟੋਆਂ ਦੇਖ ਕੇ ਬੜਾ ਹੈਰਾਨੀਜਨਕ ਹੋਇਆ ਕਿ ਉਹ ਪਾਣੀ ਨਾਲ ਭਰਿਆ ਉਰਲੀ ਲੱਗੀ ਹੋਈ ਹੈ ਪਰਦਿਆਂ ਨੂੰ। ਤੇ ਸਾਰਾ ਕੁਝ ਹੁੰਦਿਆਂ ਹੋਇਆਂ ਵੀ ਸਭ ਕੁਝ ਨਹੀਂ। ਤੇ ਮੈਂ ਉਹਨਾਂ ਨੂੰ ਇੱਕੋ ਕੁਐਸਚਨ ਕੀਤਾ ਜੀ, ਤੁਹਾਡੀ ਸਰਵਿਸ ਕਦੋਂ ਲਾਸਟ ਹੋਈ ਆ? ਕਹਿੰਦੇ ਜੀ ਉਹਦਾ ਤਾਂ ਸਾਨੂੰ ਕੁਝ ਪਤਾ ਨਹੀਂ, 5 ਸਾਲ ਤੋਂ ਇਸ ਘਰ 'ਚ ਰਹਿੰਦੇ ਅੱਜ ਤੱਕ ਤੇ ਕਿਸੇ ਨੂੰ ਦੇਖਿਆ ਨਹੀਂ ਆਉਂਦੇ ਜਾਂਦਿਆਂ। ਤੇ ਉਹ ਮੈਂ ਕਿਹਾ ਜੀ ਇਹਦੇ 'ਚ ਚੱਲਣਾ ਉਹਦਾ ਕੀ ਹੈ। ਤੇ ਇਹ ਵੀ ਇੱਕ ਅੱਜ ਮੈਂ ਸੋਚਿਆ ਸੀ ਕਿ ਤੁਹਾਡੇ ਨਾਲ ਜ਼ਰੂਰ ਸਾਂਝੀ ਕਰੂੰਗਾ ਵੀ ਆਪਣੇ ਕਸਟਮਰਾਂ ਨਾਲ ਵੀ ਇਹ ਬਹੁਤ ਹੀ ਜ਼ਰੂਰੀ ਹੈ। ਤੇ ਇਹਦੇ ਨਾਲ ਲੱਗਦਾ ਹੀ ਇੱਕ ਹੋਰ ਹੋਇਆ ਸੀ ਕੁਐਸਚਨ ਸਾਨੂੰ ਕਿਸੇ ਨੇ, ਉਹ ਅੱਗੋਂ ਆਪਣਾ ਕੋਈ ਪੰਜਾਬੀ ਭਾਈ ਸੀ, ਉਹਨੇ ਹੀ ਚੈਲੰਜ ਕਰ ਲਿਆ। ਕਹਿੰਦਾ ਜੀ ਮੇਰੇ ਘਰ ਵੀ, ਮੈਂ ਉਹਨਾਂ ਨੂੰ ਕਿਹਾ ਜੀ ਉਹਨਾਂ ਦੇ ਅਸੀਂ AC ਨਵਾਂ ਲਾਇਆ ਉਹਨਾਂ ਦੀ ਕਮਰਸ਼ੀਅਲ ਬਿਲਡਿੰਗ 'ਚ, ਤੇ ਉਹਨਾਂ ਨੇ ਸਾਨੂੰ ਇਹ ਗੱਲ ਕਹੀ ਗਈ ਕਿ ਅਸੀਂ ਕਿਹਾ ਵੀ ਤੁਹਾਨੂੰ ਸਰਵਿਸ ਕਰਵਾਉਣੀ ਪੈਣੀ ਜੀ ਸਾਲ ਬਾਅਦ। ਕਹਿੰਦਾ ਜੀ ਕਦੀ ਤੇ ਕੋਈ ਲੋੜ ਨਹੀਂ। ਮੈਂ ਕਿਹਾ ਜੀ ਤੁਹਾਡੀ ਵਾਰੰਟੀ ਨੂੰ ਫਰਕ ਪੈ ਸਕਦਾ ਕਿ 5 ਸਾਲ ਦੀ ਵਾਰੰਟੀ ਹੈ ਯੂਨਿਟ ਤੇ ਉਹ ਖਰਾਬ ਹੋ ਸਕਦੀ ਆ। ਉਹ ਕਹਿੰਦੇ ਜੀ ਮੇਰੇ ਘਰ 5 ਸਾਲ ਯੂਨਿਟਾਂ ਨੂੰ ਲੱਗੇ ਨੂੰ ਹੋ ਗਏ ਨੇ, ਉਹ ਚੱਲ ਰਹੇ ਨੇ, ਉਹਨਾਂ ਨੂੰ ਮੈਂ ਅੱਜ ਤੱਕ ਨਹੀਂ ਸਰਵਿਸ ਕਰਵਾਇਆ। ਮੈਂ ਕਿਹਾ ਜੀ ਉਹ ਤੁਹਾਡੀ ਮਰਜ਼ੀ ਹੈ, ਪਰ 1 ਸਾਲ ਦੇ ਪਿੱਛੋਂ ਵੀ ਇਹਨੂੰ ਸਰਵਿਸ ਕਰਾਉਣਾ ਮਿਨੀਮਮ ਰਿਕੁਆਇਰਮੈਂਟ ਆ, ਤਾਂ ਕਰਕੇ ਤੁਹਾਡੀ ਵੈਲਿਡ ਹੋ ਸਕੇ ਵਾਰੰਟੀ। ਤੁਸੀਂ ਨਹੀਂ ਕਲੇਮ ਕੀਤੀ ਜਾਂ ਤੁਹਾਨੂੰ ਲੋੜ ਨਹੀਂ ਪਈ, ਚੰਗੀ ਗੱਲ ਹੈ, ਪਰ ਇਹ ਜ਼ਰੂਰੀ ਹੈ ਕਿ ਸਾਰਿਆਂ ਨੂੰ ਪਤਾ ਹੋਣਾ ਚਾਹੀਦਾ ਫਾਈਨ ਪ੍ਰਿੰਟ ਦਾ ਵੀ ਉਹਨਾਂ ਫਾਈਨ ਪ੍ਰਿੰਟ 'ਚ ਕੀ ਲਿਖਿਆ। ਜੇ ਤੁਹਾਨੂੰ ਰੱਬ ਨਾ ਕਰੇ ਵਾਰੰਟੀ ਕਲੇਮ ਕਰਨੀ ਪੈਂਦੀ ਆ ਤਾਂ 5 ਸਾਲ ਦੀ ਵਾਰੰਟੀ ਹੈਗੀ ਆ, ਪਰ ਸਬਜੈਕਟ ਟੂ ਮਿਨੀਮਮ ਰਿਕੁਆਇਰਮੈਂਟ ਉਹਦੀ ਹੈਗੀ ਹੈ ਜੀ ਐਨੂਅਲ ਸਰਵਿਸ ਫॉर ਐਟਲੀਸਟ ਵਾਂਸ ਅ ਈਅਰ, ਜਿਹੜੇ ਡੋਮੈਸਟਿਕ 'ਚ। ਕਮਰਸ਼ੀਅਲ ਤੇ ਜਦੋਂ ਜ਼ਿਆਦਾ। ਉਹਨਾਂ ਮੇਰੀ ਗੱਲ ਤੇ ਨਹੀਂ ਮੰਨੀ, ਉਹਨਾਂ ਕੰਪਨੀ ਨੂੰ ਰਿੰਗ ਕੀਤੀ। ਕੰਪਨੀ ਨਾਲ ਵੀ ਅੱਗੋਂ ਕੋਈ ਉਦਾਂ ਦੀ ਬੀਬੀ ਬੈਠੀ ਸੀ ਅੱਗੇ, ਉਹਨਾਂ ਨੇ ਵੀ ਕਹਿਤਾ ਜੀ ਸਾਨੂੰ ਨਹੀਂ ਪਤਾ, ਨਹੀਂ ਅਸੀਂ ਤੇ ਅੱਜ ਤੱਕ ਨਹੀਂ ਏਦਾਂ ਦੇ ਕੁਝ ਲਿਖਿਆ। ਉਹ ਮੈਂ ਫਿਰ CEO ਨੂੰ, ਮੈਨੂੰ ਉਹਨਾਂ ਭਾਊ ਦਾ ਮੈਨੂੰ ਫੋਨ ਆ ਗਿਆ, ਦੇਖੋ ਜੀ ਕੰਪਨੀ ਜਦੋਂ ਉਹਨੂੰ ਕੋਈ ਇਤਰਾਜ਼ ਨਹੀਂ, ਤੁਹਾਨੂੰ ਕੀ ਇਤਰਾਜ਼ ਹੋ ਸਕਦਾ? ਮੈਂ ਕਿਹਾ ਵੀਰ ਸਾਨੂੰ ਕੋਈ ਇਤਰਾਜ਼ ਨਹੀਂ ਹੋ ਸਕਦਾ, ਸਾਨੂੰ ਕੰਪਨੀ ਲਿਖ ਕੇ ਦੇ ਦੇ। ਉਹ ਮੈਂ ਉਹਦੇ ਜਦੋਂ ਆਪਣੇ ਅਕਾਊਂਟ ਮੈਨੇਜਰ ਨੂੰ ਰਿੰਗ ਕੀਤੀ ਵੀ ਮੈਂ ਕਿਹਾ ਇਹ ਇਨਫੋਰਮੇਸ਼ਨ ਤੁਹਾਡੇ ਤੋਂ ਆਈ ਹੈ, ਕਹਿੰਦਾ ਹੀ ਹੋ ਹੀ ਨਹੀਂ ਸਕਦਾ। ਮੈਂ ਕਿਹਾ ਤੁਹਾਡੇ ਹੀ ਉਹ ਝੂਠ ਨਹੀਂ ਮਾਰ ਰਿਹਾ, ਮੈਂ ਕਿਹਾ ਤੁਹਾਡੇ ਹੀ ਕਿਸੇ ਫਰੰਟ ਬੈਂਚ ਤੋਂ ਆਈ ਹੈ, ਡੈਸਕਟਾਪ ਤੋਂ, ਵੀ ਤੁਹਾਨੂੰ ਇਹ ਥੋੜੇ ਜਿਹੇ ਆਪਣੇ ਰੂਲਸ ਐਂਡ ਰੈਗੂਲੇਸ਼ਨ ਇਹ ਚੰਗੀ ਤਰ੍ਹਾਂ ਦੱਸਣੇ ਪੈਣੇ ਆ, ਕਿਉਂਕਿ ਜੇ ਤੁਹਾਡਾ ਸਟਾਫ ਨਹੀਂ ਜਾਣਦਾ ਤੇ ਕਸਟਮਰ ਕੀ ਜਾਣਨਗੇ। ਤੇ ਉਹ ਗੱਲ ਹੋਈ ਜੀ, ਉਹਨਾਂ ਨੇ ਡਿਗਨ ਕੀਤਾ, ਕਹਿੰਦਾ ਇਹ ਤੇ ਹੋ ਹੀ ਨਹੀਂ ਸਕਦਾ, ਸਾਡੇ ਫਾਈਨ ਪ੍ਰਿੰਟ 'ਚ ਬੜੀ ਕਲੀਅਰਲੀ ਲਿਖਿਆ ਹੋਇਆ ਬਲੈਕ ਐਂਡ ਵਾਈਟ 'ਚ ਕਿ ਜੇ ਵਾਰੰਟੀ ਇਜ਼ ਵੋਇਡਡ ਤੇ ਜੇ ਯੂਨਿਟ ਇਜ਼ ਨਾਟ ਸਰਵਿਸਡ। ਤੇ
ਉਹ ਉਹਨਾਂ ਦਾ ਬੰਦਿਆਂ ਦਾ ਕਲੀਅਰ ਕੀਤਾ ਜੀ, ਉਹਨਾਂ ਨੂੰ ਫੰਡਾ। ਉਹਨਾਂ ਨੇ ਮੁੜ ਕੇ ਬਾਅਦ ਚੋਂ ਆਪਣੀ ਬੀਬੀ ਨੂੰ ਵੀ ਸਮਝਾਇਆ ਹੋਣਾ ਵੀ ਤੂੰ ਬੀਬਾ ਗਲਤ ਨਾਲ ਐਡਵਾਈਸ ਦੇ ਲੋਕਾਂ ਨੂੰ। ਤੇ ਉਹਦਾ ਕਹਿਣ ਦਾ ਮਤਲਬ, ਮੇਰੀ ਗੱਲ ਸਟੋਰੀ ਸੁਣਾਉਣ ਦਾ ਇਹ ਸੀ ਕਿ ਜੀ ਇਹਦੀ ਦੇਖੋ ਜੀ, ਇਹ ਬਹੁਤ ਜ਼ਰੂਰੀ ਹੈ। ਜਿੱਦਾਂ ਕਾਰ ਜਿਹੜੀ ਤੁਹਾਡੀ ਆ, ਉਹਦੀ ਵਾਰੰਟੀ ਭਾਵੇਂ ਬ੍ਰਾਂਡ ਨਿਊ ਲੈ ਲਓ 5 ਸਾਲ ਦੀ 7 ਸਾਲ ਦੀ ਹੋਣੀ ਹੈ, ਪਰ ਸਬਜੈਕਟ ਟੂ ਸਰਵਿਸ ਆ। ਇਸੇ ਤਰ੍ਹਾਂ ਹੀ ਇਹ ਵੀ ਇੱਕ ਮਕੈਨੀਕਲ ਚੀਜ਼ ਹੈ, ਇਹ 'ਚ ਮੋਟਰ ਚੱਲ ਰਹੀ ਹੈ ਜੀ, ਇਹ 'ਚ ਸਭ ਕੁਛ ਇਹਨੂੰ ਲੋੜ ਹੈਗੀ ਹੈ, ਇਹ ਬਹੁਤ ਜ਼ਰੂਰੀ ਆ। ਦੂਜੀ ਗੱਲ, ਜੇ ਤੁਹਾਡੇ ਘਰ ਫਿਲਟਰੇਸ਼ਨ ਸਿਸਟਮ ਜਾਂ ਪਰ ਤੁਹਾਡਾ ਵੈਂਟੀਲੇਸ਼ਨ ਸਿਸਟਮ ਜਿਹਨੂੰ ਕਹਿ ਦਿੰਦੇ ਜਾਂ ਤੁਸੀਂ ਕੁਛ ਲੱਗਾ, ਉਹ ਜ਼ਰੂਰੀ ਆ ਕਿ ਉਹਦੀ ਸਰਵਿਸ ਇਹ ਤੁਹਾਡੇ ਆਪਣੇ ਲਈ ਬਹੁਤ ਜ਼ਰੂਰੀ ਹੈ, ਕਿਉਂਕਿ ਤੁਸੀਂ ਨਹੀਂ ਤੇ ਉਹੀ ਘੱਟਾ ਬਾਅਦ ਚੋਂ ਆਪਣੇ ਆਪਾਂ ਉਹ ਇੱਕ ਸਾਲ ਤੇ ਬਹੁਤ ਵਧੀਆ ਚੱਲੂਗਾ ਸਿਸਟਮ, ਉਸ ਤੋਂ ਬਾਅਦ ਚ ਉਹਦੇ ਚ ਜਿਹੜਾ ਵੈਂਟੀਲੇਸ਼ਨ ਸਿਸਟਮ ਉਹਦਾ ਤੁਸੀਂ ਡਸਟ ਜਿਹੜੀ ਆ ਤੁਸੀਂ ਆਪਣੇ ਆਪ ਨੂੰ ਇੱਕ ਤਰ੍ਹਾਂ ਬੰਨ ਕੇ ਉਹ ਡਸਟ ਨੂੰ ਆਪਣੇ ਸਿਸਟਮ ਚ ਵਾੜ ਰਹੇ ਹੋ ਬਾਅਦ ਚੋਂ। ਤੇ ਇਹ ਬਹੁਤ ਜ਼ਰੂਰੀ ਹੈ ਕਿ ਆਪਣੇ ਘਰ ਨੂੰ ਆਪਾਂ ਜੇ ਲੱਗੇ ਸਿਸਟਮ, ਮੈਂ ਹੁਣ ਉਮੀਦ ਕਰਦਾ ਕਿ ਮਤਲਬ ਕਿ 80% ਤੇ ਆਪਾਂ ਨਿਊਜ਼ੀਲੈਂਡ ਚ ਲੱਗ ਹੀ ਗਏ ਨੇ ਸਾਰੇ, ਤੇ 80% ਚ ਜੇ ਲੱਗੇ ਹੋਏ ਆ ਤੇ ਉਹ ਜ਼ਰੂਰ ਇਸ ਚੀਜ਼ ਨੂੰ ਧਿਆਨ ਦੇਣ ਤੇ ਇਸ ਵੱਲ ਨੂੰ ਕਿ ਆਪਾਂ ਸਰਵਿਸ ਵੀ ਉਹ ਚੀਜ਼ ਨੂੰ ਕਰਾਉਣੀ ਹੈ ਜਿਹੜੀ ਆਪਾਂ ਲਗਾਈ ਆ। ਭਾਜੀ ਉਦਾਂ ਜਦੋਂ ਕੋਈ ਸਿਸਟਮ ਇੰਸਟਾਲ ਕਰਦੇ ਹੋ ਤੁਸੀਂ, ਖਾਸ ਤੌਰ ਤੇ ਇੱਕ ਜਦੋਂ ਸੀਜ਼ਨ ਦੀ ਸ਼ੁਰੂਆਤ ਹੁੰਦੀ ਆ, ਜੇ ਆਪਾਂ ਸਰਦੀਆਂ ਦੀ ਗੱਲ ਕਰੀਏ ਤੇ ਉਹਦੇ ਵਿੱਚ ਵੀ, ਤੇ ਜਦੋਂ ਗਰਮੀਆਂ ਦੀ ਸ਼ੁਰੂਆਤ ਹੁੰਦੀ ਉਦੋਂ ਵੀ, ਉਦੋਂ ਗੁੱਡ ਟਾਈਮ ਹੁੰਦਾ ਸਰਵਿਸ ਦੇ ਵਾਸਤੇ, ਜਾਂ ਜੋ ਪ੍ਰੋਪਰ ਟਾਈਮਿੰਗ ਡਿਊਰੇਸ਼ਨ ਆ ਤੁਹਾਡੀ? ਹਾਂਜੀ, ਮੇਰੇ ਖਿਆਲ ਤੁਸੀਂ ਉਹ ਕਹਿੰਦੇ ਨੇ ਕਿ ਉਹ ਬੈਸਟ ਦੱਸਿਆ ਹੁੰਦਾ ਜੀ ਉਹਦਾ ਕਿ ਤੁਸੀਂ ਕਰਨ ਦਾ ਤਰੀਕਾ ਹੀ ਇਹੋ ਆ ਕਿ ਉਹ ਇੱਕ ਚੇਤਾ ਰੱਖੋ ਜੀ, ਗਰਮੀਆਂ ਸ਼ੁਰੂ ਹੋਣ ਲੱਗੀਆਂ ਤਾਂ ਉਹ ਤੋਂ ਪਹਿਲਾਂ ਸਰਵਿਸ ਹੋਣੀ ਹੈ, ਤੇ ਸਿਆਲ ਸ਼ੁਰੂ ਹੋਣ ਲੱਗੇ ਤੇ ਉਸ ਤੋਂ ਪਹਿਲਾਂ ਸਰਵਿਸ ਹੋਣੀ ਆ। ਔਰ ਨਾ ਇਹ ਜੀ ਕੋਈ ਬੈਕਟੀਰੀਆ ਦਾ ਜਿਹੜਾ ਹੁੰਦਾ ਆ ਉਹ ਕੋਈ ਪ੍ਰੋਬਲਮ ਨਹੀਂ ਆ ਸਕਦੀ, ਜਾਂ ਆਪਣੀ ਕਹਿੰਦੇ ਨਾ, ਕਈ ਕਹਿੰਦੇ ਜੀ ਸਮੈਲ ਆਉਂਦੀ, ਜਾਂ ਕਹਿੰਦੇ ਜੀ ਕਈ ਤੁਸੀਂ ਸੁਣਿਆ ਹੋਣਾ ਆਪਣੀ ਪੰਜਾਬੀ ਫੈਮਲੀਆਂ ਕਹੀਦੇ ਨੇ ਉਹ ਮੈਂ ਯਾਰ ਏਸੀ ਨਹੀਂ ਚਲਾਉਂਦਾ ਮੈਨੂੰ ਨਿੱਛਾਂ ਆਉਂਦੀਆਂ। ਉਹ ਨਿੱਛਾਂ ਆਉਣ ਦਾ ਮਤਲਬ ਆਪਾਂ ਨੂੰ ਡੈਪਥ 'ਚ ਦੇਖਣਾ ਪੈਣਾ ਜੀ ਇੱਕ ਗੱਲ ਨੂੰ ਕਿ ਉਹ ਨਿੱਛਾਂ ਕਿਉਂ ਆ ਰਹੀਆਂ ਨੇ। ਜੇ ਆਪਾਂ ਨੂੰ ਉਹ ਪ੍ਰਵਿੰਦਰ ਜੀ ਇਹ ਗੱਲ ਆ ਕਿ ਜੇ ਜਿੱਦਾਂ ਆਪਾਂ ਜੈਪਨੀਜ਼ ਕਾਰ ਲਈਏ ਨਾ ਕੋਈ ਸੈਕਿੰਡ ਹੈਂਡ, ਤੇ ਉਹਦਾ ਏਅਰ ਕੰਡੀਸ਼ਨਿੰਗ ਬੰਦ ਕਰੀਏ ਉਹ 'ਚੋਂ ਸੇਮ ਸਮੈਲ ਆਉਂਦੀ ਆ। ਉਹ ਹੈ ਕੀ ਹੈ, ਨੇ ਵੈਂਟ ਜਿਹੜੇ ਖੁੱਲੇ ਕਰਕੇ ਚਲਾਏ ਹੁੰਦੇ, ਜਿਹੜੀ ਪੋਲਿਊਸ਼ਨ ਸਾਰੀ ਆ ਉਹ ਤੁਹਾਡੀ ਕੋਇਲ ਤੇ ਬੈਠੀ ਆ। ਕੋਇਲ ਨਹੀਂ ਹੋਈ ਕਿ ਉਹ ਬੈਕਟੀਰੀਆ ਤੁਹਾਡੇ ਕੋਇਲਸ ਤੇ ਬੈਠਾ, ਤੇ ਉਹਦੇ ਕਰਕੇ ਹੀ ਜਿਹੜੀ ਤੁਹਾਨੂੰ ਆਪਣਾ ਜਿੱਦਾਂ ਮੈਂ ਕਾਫੀ ਸੈਂਸਿਟਿਵ ਆ ਆਪਣੇ, ਮੈਨੂੰ ਡਸਟ ਐਲਰਜੀ ਆ। ਡਸਟ ਐਲਰਜੀ ਤੋਂ ਫਿਰ ਜਿਹਨੂੰ ਤੇ ਐਲਰਜੀ ਹੈਗੀ ਉਹ ਬਹੁਤ ਜਲਦੀ ਪਿਕ ਕਰੂਗਾ, ਕਹੂਗਾ ਮੈਨੂੰ ਨਸ਼ਾ ਆਉਂਦੀਆਂ ਜੀ। ਉਹਦਾ ਮਤਲਬ ਇਹੋ ਹੀ ਆ ਕਿ ਤੁਹਾਡਾ ਹੀਟ ਪੰਪ ਬਹੁਤ ਚੰਗੀ ਤਰ੍ਹਾਂ ਸਰਵਿਸ ਹੋਣ ਵਾਲਾ, ਉਹਦਾ ਕੋਈ ਤੁਹਾਡੀ ਸੁੱਖ ਲਈ ਲਾਇਆ ਗਿਆ, ਨਾ ਕਿ ਤੁਹਾਨੂੰ ਹੋਰ ਦੁਖੀ ਕਰਨ ਲਈ। ਤੇ ਇਸ ਕਰਕੇ ਉਹਨੂੰ ਆਪਾਂ ਪ੍ਰੋਬਲਮ ਉਹੀ ਹੈ ਜੀ, ਉਹਦੇ ਵਿੱਚੋਂ ਕੋਇਲ 'ਚ ਬੈਕਟੀਰੀਆ ਜੰਮਿਆ, ਬੈਕਟੀਰੀਆ ਲੱਥੇਗਾ ਤੇ ਤੁਹਾਨੂੰ ਥੋੜਾ ਜਿਹਾ ਸੁੱਖ ਦਾ ਸਾਹ ਆਊਗਾ ਜੀ। ਮੈਨੂੰ ਰੰਧਾਵਾ ਸਾਹਿਬ ਇਹ ਵੀ ਗੱਲ ਦੱਸੋ ਵੀ ਜਦੋਂ ਗੱਲਾਂ ਚੱਲਦੀਆਂ ਇਸ ਮੁਲਕ ਦੇ ਵਿੱਚ ਹਿਊਮਿਡਿਟੀ ਦੀਆਂ ਜਾਂ ਪੋਲਿਨ ਦੀਆਂ, ਉਹਦੇ ਵਿੱਚ ਜਿਹੜੀਆਂ ਤੁਹਾਡੀਆਂ ਸਰਵਿਸਿਜ਼ ਨੇ ਉਹ ਇੱਕ ਆਮ ਬੰਦੇ ਦੀ ਜ਼ਿੰਦਗੀ ਦੇ ਵਿੱਚ ਸਿਹਤ ਸੰਬੰਧੀ ਬਿਹਤਰ ਸਹੂਲਤਾਂ ਕਿਵੇਂ ਦੇ ਪਾਉਂਦੀ ਆ? ਕਿਉਂਕਿ ਡਾਕਟਰ ਕੋਲ ਜਾ ਕੇ 3 ਘੰਟੇ ਬਹਿਣਾ ਬੜਾ ਔਖਾ, ਜਿਹੜਾ ਸਿਹਤ ਦਾ ਨੁਕਸਾਨ ਉਹ ਵੱਖਰਾ। ਇਹਨਾਂ ਨੂੰ ਚੰਗਾ ਬੰਦਾ JSR ਵਾਲਿਆਂ ਤੋਂ ਪੈਸੇ ਖਰਚ ਲਵੇ ਤਾਂ ਜ਼ਿਆਦਾ ਬਿਹਤਰ ਨਹੀਂ? ਹਾਂ, ਬਿਲਕੁਲ ਸਹੀ ਹੈ। ਦੇਖੋ ਜੀ, ਮੇਰੀ ਰਿਸਰਚ ਵੀ ਸਾਰੀ ਇਸੇ ਚੀਜ਼ ਤੇ ਹੈ। ਆਪਣਾ ਦੇਖਿਆ ਜਾਵੇ ਤੇ ਆਪਾਂ ਸੈਕਿੰਡ ਵਰਸਟ ਕੰਟਰੀ ਆ ਆਪਣੇ ਵਰਲਡ 'ਚ ਫॉर ਐਸਥਮੈਟਿਕ ਪੀਪਲ। ਠੀਕ, ਪਹਿਲੇ ਨੰਬਰ ਤੇ ਜੇ ਆਪਾਂ ਏਰੀਆ ਵਾਈਜ਼ ਦੇਖੀਏ ਤੇ ਮਾਈਟੀ ਵਾਈਕੋਟੋ ਜਿਹੜੀ ਸਾਡਾ ਏਰੀਆ ਜੀ, ਇੱਥੇ ਇਹ ਵਰਸ ਗਿਣਿਆ ਗਿਆ ਐਜ਼ ਏ ਏਰੀਆ ਜਿਹਦੇ 'ਚ ਕਿ ਸਭ ਤੋਂ ਜ਼ਿਆਦਾ ਹਿਊਮਿਡਿਟੀ ਆ। ਯੈਸ, UK ਤੋਂ ਬਾਅਦ ਚੋਂ ਨਿਊਜ਼ੀਲੈਂਡ ਨੂੰ 2 ਨੰਬਰ ਤੇ ਹਿਊਮਿਡਿਟੀ 'ਚ, ਪਰ ਉਹ 'ਚ ਏਰੀਆ ਵਾਈਜ਼ ਵਾਈਕੋਟੋ ਇਜ਼ ਵਰਸ ਔਨ ਅਰਥ। ਤੇ ਉਹ ਕੀ ਗੱਲ ਹੈ ਜੀ, ਇਹ ਨੇਚਰ ਬਾਏ ਨੇਚਰ। ਅੱਗੇ ਵੀ ਇੱਕ ਵਾਰੀ ਤੁਹਾਡੇ ਨਾਲ ਜਦੋਂ ਆਪਾਂ ਇੰਟਰਵਿਊ 'ਚ ਗੱਲ ਕੀਤੀ ਸੀ ਕਿ ਜੇ ਆਪਾਂ ਸੇਬ ਸੂਬ ਜਿਹੜਾ ਸੰਤਰੇ ਤੇ ਬਾਕੀ ਜਿਹੜੀਆਂ ਸਬਜ਼ੀਆਂ ਵਗੈਰਾ ਬਾਹਰ ਰੱਖਦੀ ਹੈ ਤਾਂ ਆਪਾਂ ਸੋਚਦੇ ਯਾਰ ਇੰਡੀਆ ਵਾਂਗੂ ਇੱਥੇ ਗਲਦੀ ਨਹੀਂ ਸਬਜ਼ੀ, ਛੇਤੀ ਕਿਤੇ ਸੜਦੀ ਨਹੀਂ। ਉੱਥੇ ਇੰਡੀਆ ਤੁਸੀਂ 2 ਦਿਨ ਬਾਹਰ ਰੱਖੋ ਤੇ ਉਹ ਸੁੱਕ ਜਾਂਦਾ, ਇੱਥੇ ਦੇਖੋ ਤੁਸੀਂ ਹਫ਼ਤਾ 2 ਹਫ਼ਤੇ ਬਾਹਰ ਪਿਆ ਰਵੇ ਕੋਈ ਪ੍ਰੋਬਲਮ ਨਹੀਂ। ਉਹ ਗੱਲ ਇਹ ਹੈ ਕਿ ਉਹ ਮੋਇਸਚਰ ਅਬਜ਼ੌਰਬ, ਹਵਾ 'ਚ ਇੰਨੀ ਜ਼ਿਆਦਾ ਮੋਇਸਚਰ ਕਿ ਅਬਜ਼ੌਰਬ ਕਰ ਲੈਂਦਾ। ਪਰ ਪ੍ਰੋਬਲਮ ਇਹ ਹੈ ਕਿ ਹਿਊਮਨ ਬੋਡੀ ਨੂੰ ਲੋਅਰ ਦੈਨ 65% ਰੈਲੇਟਿਵ ਹਿਊਮਿਡਿਟੀ ਚਾਹੀਦੀ ਆ, ਤਾਂ ਕਿ ਉਹਦੀ ਬੋਡੀ ਬਰੀਥ, ਜਿਹੜੇ ਆਪਣੇ ਕਹਿੰਦੇ ਨਾ ਮਸਾਮ ਲੱਗੇ ਨੇ ਬੋਡੀ 'ਚ, ਜਿਹੜਾ ਕੁਦਰਤ ਨੇ ਇੱਕ ਖੇਲ ਬਣਾਇਆ ਜੀ ਉਹਨੂੰ ਆਪਣੇ ਆਪ ਸਫਾਈ ਕਰਨ ਨੂੰ, ਜਿਹਨੂੰ ਆਪਾਂ ਮੁੜ ਕੇ ਨਾ ਕੱਢਦੇ ਆ। ਜਿਹੜੇ ਪੋਰ ਆ ਉਹ 65 ਬਲੋ ਖੁੱਲਦੇ ਆ ਆਪਣੇ, ਤਾਂ ਕਿ ਆਪਣੇ ਹੁਣ ਦੇਖਿਓ ਕਈ ਵਾਰ ਤੁਸੀਂ ਜੇ ਵਰਜਿਸ਼ ਵੀ ਕਰਦੇ ਹੋ ਜਾਂ ਜਿਮ ਜੁਮ ਜਾਂਦੇ ਹੋ ਤੇ ਉਹ 'ਚ ਆਪਣੇ ਮੁੜਕਾ ਨਹੀਂ ਆਉਂਦਾ। ਉਹ ਕਹਿੰਦੇ ਜੀ ਮੁੜਕਾ ਹੀ ਨਹੀਂ ਆਉਂਦਾ, ਮੁੜਕਾ ਨਾ ਆਉਂਦਾ ਇਹ ਮਤਲਬ ਜੀ ਇੱਥੇ 95% ਰੈਲੇਟਿਵ ਹਿਊਮਿਡਿਟੀ ਹੈ ਜੀ, ਬਹੁਤ ਜ਼ਿਆਦਾ ਹਿਊਮਿਡਿਟੀ ਆ। ਉਹਦੇ ਕਰਕੇ ਆਪਣੇ ਮਸਾਮ ਨਹੀਂ ਖੁੱਲਦੇ। ਉਹ ਸਾਨੂੰ ਹੁਣ ਉਹਨੇ ਨਿਊਜ਼ੀਲੈਂਡ ਨੂੰ ਇੱਕ ਹੋਰ ਪ੍ਰੋਬਲਮ ਦੇਤੀ ਜੀ, ਉਹਨੂੰ ਸਕਿਨ ਕੈਂਸਰ ਤੋਂ ਹੀ ਨੰਬਰ 1 'ਚ ਆ ਗਏ।
ਹੁਣ ਜਿਹੜੇ ਮਸਾਮ ਜਿਹੜਾ ਗੰਦ ਜਿਹੜਾ ਸੀ ਉਹ ਮਸਾਮਾਂ ਦੇ ਵਿੱਚ ਰਹਿ ਗਿਆ। ਉਹਨੇ ਜਦੋਂ ਤੇ ਫਿਰ ਆਪਾਂ ਕੁਆਟਰ ਦੇ ਬਿਲਕੁਲ ਲਾਗੇ ਬੈਠੇ ਆ, ਤੇ ਉਹਦੇ ਕਰਕੇ ਵੀ ਇੱਕ ਹੋਰ ਚੀਜ਼ ਹੈ ਜਿਹੜੀ ਫਰਦਰ ਇਹਨੂੰ ਕਰ ਦਿੰਦੀ ਹੈ, ਜੋ ਮਸਾਮ ਤੋਂ ਕਹਿੰਦੇ ਮੂਲ ਤੋਂ ਬਾਅਦ ਚ ਉਹਨਾਂ ਕੈਂਸਰਸ ਬਣ ਜਾਂਦਾ। ਬਿਲਕੁਲ ਸਹੀ। ਉਹ ਚੀਜ਼ਾਂ ਜੀ ਆਪਾਂ ਡਿਟੇਲ ਚ ਫਰਦਰ ਜਿੰਨੀ ਮਰਜ਼ੀ ਖਾਂ ਖਿੱਚ ਲਓ। ਪ੍ਰੋਬਲਮ ਇਹ ਆ ਕਿ ਜਿਹੜੀ ਇੱਕ ਐਸਮਾ ਦਾ ਬਹੁਤ ਬੱਚਿਆਂ ਨੂੰ ਪ੍ਰੋਬਲਮ ਆ, ਵੱਡਿਆਂ ਨੂੰ ਪ੍ਰੋਬਲਮ। ਇੱਥੇ ਆਉਂਦੇ ਸਰ ਕਹਿੰਦੇ ਯਾਰ ਇੰਡੀਆ ਸਾਨੂੰ ਕੁਛ ਨਹੀਂ ਹੋਇਆ, ਇੰਨੀ ਪੋਲਿਊਟਡ ਕੰਟਰੀ ਆ, ਫਿਰ ਵੀ ਅਸੀਂ ਤੇ ਕਿਉਂਕਿ ਇੰਡੀਆ 'ਚ ਸਿੱਧੀ ਹੈ ਹੀ ਰੈਲੇਟਿਵ ਹਿਊਮਿਡਿਟੀ ਆ 45%। ਹੁਣ ਤੁਸੀਂ ਇੰਡੀਆ ਜਾਓ ਸਿਆਲਾਂ 'ਚ ਦੇਖੋ ਜੀ, ਉੱਥੇ ਬਿਲਕੁਲ ਤੁਸੀਂ ਇਹ ਕਹਿੰਦੇ ਜੀ ਖੁਸ਼ਕੀ ਹੋ ਗਈ। ਇੱਥੇ ਤੁਸੀਂ ਕਦੀ ਕਿਸੇ ਨੇ ਸੁਣਿਆ ਜੀ ਖੁਸ਼ਕੀ ਹੋਈ ਆ? ਗੱਲ ਉਹ ਬੇਸਿਕਲੀ ਉਹ ਟੈਕਨੀਕਲ ਟਰਮ ਇਹ ਹੋਈ ਆ ਵੀ ਖੁਸ਼ਕੀ ਦਾ ਮਤਲਬ ਉਹਦੇ ਉੱਥੇ ਰੈਲੇਟਿਵ ਹਿਊਮਿਡਿਟੀ ਬਹੁਤ ਡਰੋਪ ਆ ਆਲਰੇਡੀ ਨੇਚਰ 'ਚ। ਉਹ ਜਿਹੜਾ ਗੱਲ ਹੁੰਦਾ ਐਡਾ ਬਹੁਤਾ ਫਰਕ ਨਹੀਂ ਪਾਉਂਦਾ ਸਾਨੂੰ, ਪਰ ਇੱਥੇ ਜਿਹੜਾ ਹੁੰਦਾ ਉਹ ਬਹੁਤ ਫਰਕ ਪਾਊਗਾ। ਤੇ ਇਸ ਕਰਕੇ ਜੀ ਪ੍ਰੋਬਲਮ ਇਹ ਆ ਕਿ ਜੜ ਜਿੱਥੇ ਜੋ ਫੜੀ ਆ ਉਹ ਹੈਗੀ ਆ ਜੀ ਉਹ ਮੋਇਸਚਰ ਨੂੰ ਆਪਣੇ ਕੱਢ ਦੋ। ਗਿੱਲਾ, ਜਿੱਦਾਂ ਮੈਂ ਇੱਕ ਵਾਰੀ ਐਗਜ਼ਾਮਪਲ ਦਿੱਤੀ ਸੀ ਕਿ ਗਿੱਲਾ ਆਪਣਾ ਪੇਪਰ ਨੂੰ ਗਿੱਲਾ ਕਰ ਦੋ, ਤੁਹਾਨੂੰ ਅੱਗ ਲਾਉਣ ਦੀ ਕੋਸ਼ਿਸ਼ ਕਰੋ। ਉਹ ਪਹਿਲਾਂ ਸੁੱਕੂਗਾ ਤੇ ਫਿਰ ਉਹਨੂੰ ਅੱਗ ਲੱਗੂਗੀ। ਸੇਮ ਚੀਜ਼ ਹੈ ਤੁਹਾਡਾ ਘਰ, ਜਿੰਨੇ ਮਰਜ਼ੀ ਲਾ ਲਓ, ਜੇ ਘਰ ਸੁੱਕਾ ਨਹੀਂ ਹੈ ਤੁਹਾਡੇ ਨੂੰ, ਉਹ ਇੰਨੀ ਛੇਤੀ ਹੀਟ ਐਫੀਸ਼ੀਐਂਟ ਨਹੀਂ ਹੋਣਾ। ਉਹਨੂੰ ਟਾਈਮ ਬੀਇੰਗ ਦੇ ਤੁਹਾਨੂੰ ਦੇਈ ਜਾਣਗੇ ਉਹ ਐਫੀਸ਼ੀਐਂਟ। ਜਿਹੜੇ ਸਾਹਮਣੇ ਉਹਦੇ ਬੈਠਾ ਉਹਨੂੰ ਤੇ ਠੰਡਾ ਤੱਤਾ ਕਰੀ ਜਾਊਗਾ, ਪਰ ਦੂਰ ਤੱਕ ਇਹਨੇ ਮਤਲਬ ਚੱਲੀ ਜਾਣਾ, ਉਹਨੇ ਆਪਣੇ ਐਫੀਸ਼ੀਐਂਟਲੀ ਨਹੀਂ ਚੱਲਣਾ ਉਹਨੇ ਬੇਸਿਕਲੀ। ਬਿਲਕੁਲ ਸਹੀ। ਮੈਨੂੰ ਭਾਜੀ ਇਹ ਵੀ ਗੱਲ ਦੱਸੋ, ਬੜੇ ਹਿਚਕਚਾਉਂਦੇ ਹੋਏ ਮੈਂ ਇਹ ਗੱਲ ਪੁੱਛ ਰਿਹਾ। ਇੱਕ ਸਮਾਂ ਸੀ ਜਦੋਂ ਤੁਸੀਂ ਤੇ ਮੈਂ, ਅਸੀਂ ਵੀ ਬਾਕੀ ਪ੍ਰਵਾਸੀਆਂ ਵਾਂਗ ਇਸ ਮੁਲਕ ਦੇ ਵਿੱਚ ਨਵੇਂ ਆਏ, ਸੰਘਰਸ਼ ਕੀਤਾ, ਫਿਰ ਪਤਾ ਲੱਗਾ ਵੀ ਨਹੀਂ ਯਾਰ ਘਰ ਦੇ ਵਿੱਚ ਏਅਰ ਵੈਂਟੀਲੇਸ਼ਨ ਪ੍ਰੋਪਰ ਹੋਣੀ ਚਾਹੀਦੀ ਆ। ਬੱਚੇ ਬਹੁਤ ਛੇਤੀ ਬਿਮਾਰ ਹੋ ਰਹੇ ਆ, ਉਹਨਾਂ ਨੂੰ ਐਸਥਮਾ ਹੋ ਰਿਹਾ, ਉਹਨਾਂ ਦੇ ਹੋਰ ਬਹੁਤ ਪ੍ਰੋਬਲਮ ਆ ਰਹੀਆਂ, ਉਹਨਾਂ ਨੂੰ ਸਕਿਨ ਨਾਲ ਰਿਲੇਟਡ ਬੜੇ ਇਸ਼ੂਜ਼ ਆ ਰਹੇ ਆ। ਜਿਹੜੇ ਨਵੇਂ ਮਾਈਗ੍ਰੈਂਟ ਆ ਉਹਨਾਂ ਨੂੰ ਕਈ ਵਾਰੀ ਇਹ ਪਰਸੈਪਸ਼ਨ ਬਣ ਜਾਂਦੀ ਆ ਕਿ ਸ਼ਾਇਦ ਇਹ ਬੜਾ ਮਹਿੰਗਾ ਪ੍ਰੋਗਰਾਮ ਆ। ਸੋ ਜਿਹੜਾ ਸਸਤੇ ਤੋਂ ਸਸਤਾ ਪ੍ਰੋਗਰਾਮ ਆ, ਜਿਹਦੇ ਨਾਲ ਸਾਡੇ ਨਵੇਂ ਪੂਰ ਦੇ ਮੁੰਡੇ ਕੁੜੀਆਂ ਜਿਹੜੇ ਕੱਲ ਪਰਸੋਂ ਹੀ ਪੱਕੇ ਹੋਏ ਆ, ਉਹਨਾਂ ਨੂੰ ਵੀ ਕੋਈ ਸਗਾਤ ਦਿਓ। ਠੀਕ ਹੈ ਜੀ, ਪਹਿਲਾਂ ਆਪਾਂ ਚੱਲਦੇ ਹਾਂ ਜੀ। ਜੇ ਤੇ ਉਹ ਰੈਂਟਲ ਪ੍ਰਾਪਰਟੀ 'ਚ ਆ, ਆਪਣੇ ਰੈਂਟਲ ਏਜੰਟ ਨੂੰ ਬ੍ਰਿੰਗ ਕਰਕੇ ਉਸੇ ਵੇਲੇ ਕਹਿਣ ਅੰਦਰ ਹੈਲਥੀ ਹੋਮ ਰਿਕੁਆਇਰਮੈਂਟ 'ਚ ਇਹ ਹੈਗਾ ਜੀ ਪਰਮਿੰਦਰ ਜੀ ਕਿ ਯੂ ਹੈਵ ਟੂ ਹੈਵ ਅ ਵੈਂਟੀਲੇਸ਼ਨ ਸਿਸਟਮ ਐਂਡ ਹੀਟਿੰਗ। ਮਿਨੀਮਮ ਹੀਟਿੰਗ ਰਿਕੁਆਇਰਮੈਂਟ ਤੇ ਮਿਨੀਮਮ ਵੈਂਟੀਲੇਸ਼ਨ ਰਿਕੁਆਇਰਮੈਂਟ ਹੈਗੀ ਆ ਬਾय ਲੋ ਨਾਓ ਜੀ। ਜੇ ਤੁਸੀਂ ਹੁਣ ਕੋਈ ਪ੍ਰਾਪਰਟੀ ਆਪਣੀ ਰੈਂਟ ਵੀ ਕਰਨੀ ਹੈ ਤਾਂ ਉਹਨੂੰ ਹੈਲਦੀ ਹੋਮ ਅਸੈਸਮੈਂਟ ਚਾਹੀਦੀ ਆ। ਹੈਲਦੀ ਹੋਮ ਅਸੈਸਮੈਂਟ ਦੇ ਅੰਡਰ ਇਹ ਚੀਜ਼ਾਂ ਸਾਰੀਆਂ ਕਵਰਡ ਨੇ। ਇਹਦਾ ਮਤਲਬ ਉਹ ਜਦੋਂ ਰੈਂਟ ਕਰਨਗੇ ਤਾਂ ਉਹ ਤੇ ਜੇ ਤੇ ਉਹ ਪਾਸ ਹੋਇਆ ਹੋਈ ਅੱਗੇ ਵੈਂਟੀਲੇਸ਼ਨ ਅੱਗੇ ਬਿਲਡਿੰਗ ਪਾਸ ਹੋਈ ਹੈ ਫਿਰ ਤੇ ਨੋ ਪ੍ਰੋਬਲਮ, ਨਹੀਂ ਤਾਂ ਉਹਨਾਂ ਨੂੰ ਕਰਾਉਣੀ ਪਊਗੀ। ਉਹਨਾਂ ਨੂੰ ਵਾਰਨਿੰਗ ਦਿੱਤੀ ਹੋਣੀ ਹੈ ਕਿਸੇ ਨੇ। ਜੇ ਘਰਾਂ ਦੀ ਗੱਲ ਕਰੀਏ ਆਪਾਂ ਕਹਿੰਦੇ ਯਾਰ ਉੱਥੇ ਕੋਈ ਉਹਦਾ ਕੋਈ ਵਾਲੀ ਵਾਰਸ ਨਹੀਂ, ਕੋਈ ਪੁੱਛਣ ਵਾਲਾ ਨਹੀਂ, ਇੱਕ ਵਾਰੀ ਘਰ ਲੈ ਲਿਆ ਤੇ ਉਹ ਫਿਰ ਸਾਡੀ ਆਪਣੀ ਪਰਸਨਲ ਜ਼ਿੰਮੇਵਾਰੀ ਬਣਦੀ ਕਿ ਆਪਾਂ ਡਾਕਟਰਾਂ ਕੋਲ 3-4 ਘੰਟੇ ਜਿਹੜੀ ਤੁਸੀਂ ਗੱਲ ਕਹੀ ਵੀ ਬਹਿਣਾ ਤੇ ਪੈਸੇ ਦੇਣੇ ਆ ਲਗਾਤਾਰ, ਤੇ ਕੰਮ ਤੋਂ ਵੀ ਛੁੱਟੀ ਤੇ ਮੁੜ ਕੇ ਬੌਸ ਵੀ ਨਾਰਾਜ਼, ਤੇ ਉਹ ਕੰਮ ਕਰਨਾ ਜਾਂ ਆਪਾਂ ਐਫੀਸ਼ੀਐਂਟਲੀ ਕਿ ਗਾਂ ਬੱਚਿਆਂ ਨੂੰ ਵੀ ਬਿਮਾਰ ਕਰਨਾ ਜਾਂ ਆਪਣੀ ਹੈਲਥ ਤੇ ਲੌਂਗ ਟਰਮ, ਉਹ ਤਾਂ ਇੱਕ ਲੌਂਗ ਟਰਮ ਇਫੈਕਟ ਵੀ ਹੋ ਸਕਦਾ ਜੀ। ਜੇ ਆਪਾਂ ਨੂੰ ਜੀ ਜਿਹੜੀ ਐਸਮਾ ਦਾ ਸਿਸਟਮ ਆ ਉਹ ਤੁਹਾਨੂੰ ਅਲਰਜੀ, ਜਿੱਦਾਂ ਮੇਰੇ ਵਰਗੇ ਨੂੰ ਅਲਰਜੀ ਆ, ਉਹ ਐਸਮਾ ਕਨਵਰਟ ਹੋ ਸਕਦੀ ਜੇ ਮੈਂ ਉਹਦਾ ਕੁਝ ਕਰਾਂ ਨਾ। ਜੀ ਮੈਨੂੰ ਠੀਕ ਹੈ ਨਾ ਜੀ, ਮੈਨੂੰ ਹੁਣ ਹੇ ਫੀਵਰ ਤੋਂ ਕਈ ਕਹਿੰਦੇ ਆਪਣੇ ਹੇ ਫੀਵਰ ਦੀ ਬਹੁਤ ਪ੍ਰੋਬਲਮ, ਉਹ ਸੇਮ ਚੀਜ਼ ਆ। ਹੇ ਫੀਵਰ ਤੋਂ ਗਾਂ ਜੀ ਘੱਟ ਜੇ ਆਪਾਂ ਮੈਂ ਉਹਦਾ ਇਲਾਜ ਨਹੀਂ ਕਰਦਾ ਜਾਂ ਮੈਨੂੰ ਡਸਟ ਅਲਰਜੀ ਆ, ਉਹ ਮੈਨੂੰ ਮੋਇਸਚਰ ਤੋਂ ਜਿਹੜੀ ਇਹ ਚੀਜ਼ਾਂ ਫਿਰ ਗਾਂ ਅੱਗੇ ਰਿਲੇਟਡ ਫਰਦਰ ਆਪਾਂ ਦੇਖੀਏ ਤੇ ਟਰਮ ਵਾਈਜ਼ ਹੈਗੀਆਂ ਇੱਕ ਦੂਜੇ ਨਾਲ ਰਿਲੇਟਡ, ਫਿਰ ਉਹ ਆਪਾਂ ਇੱਕ ਚੀਜ਼ ਕਨਵਰਟ ਕਰ ਰਹੇ ਹਾਂ, ਮੁੜ ਕੇ ਐਸਥਮੈਟਿਕ ਬੰਦਾ ਹੋ ਜਾਊਗਾ। ਫਿਰ ਉਹਨੂੰ ਪੰਪ ਵਗੈਰਾ ਰੱਖਣਾ ਪੈਣਾ ਸਾਰਾ ਲਗਾਤਾਰ, ਤੇ ਉਹ ਜੈਨੇਟਿਕਲੀ ਵੀ ਚੇਂਜ ਕਰ ਸਕਦੇ। ਡਾਕਟਰ ਮੈਨੂੰ ਜ਼ਿਆਦਾ ਸਿਆਣੇ ਨੇ, ਉਹ ਦੱਸ ਸਕਦੇ ਨੇ ਕਿ ਇਹ ਗਾਂ ਤੋਂ ਗਾਂ ਬੱਚਿਆਂ ਨੂੰ ਅਸੀਂ ਪਾਸ ਔਨ ਕਰ ਸਕਦੇ ਆ ਇਹ ਚੀਜ਼ਾਂ। ਤੇ ਉਹ ਇਹ ਬੜੀ ਡੂੰਘੀ ਚੱਲ ਜਾਂਦੀ ਹੈ ਜੀ ਇਹ 'ਚ ਪਰਮਿੰਦਰ ਜੀ। ਜਦੋਂ ਆਪਾਂ ਲੈ ਕੇ ਚੱਲੀਏ ਚੀਜ਼ ਮਾਮੂਲੀ ਨੂੰ ਦੇਖ ਕੇ ਆਪਾਂ ਗਾਂ ਉਹਦੇ ਬਾਰੇ ਕੁਛ ਕੀਤਾ ਨਹੀਂ। ਦੂਜੀ ਗੱਲ ਜੀ, ਸਿਹਤ ਤੋਂ ਆਪਾਂ ਸਾਰਾ ਕੁਛ ਆਪਾਂ ਕਰ ਲਿਆ। ਆਪਾਂ ਜੇ ਭੱਜੇ ਨੱਠੇ ਫਿਰੀਏ ਪੈਸੇ ਕਮਾਉਣ ਲਈ ਜਾਂ ਸਾਰਾ ਕੁਛ ਆ, ਪਰ ਜੇ ਸਿਹਤ ਤੋਂ ਚੰਗੀ ਕੋਈ ਗੱਲ ਨਹੀਂ ਹੈ। ਜਿੱਥੇ ਮਰਜ਼ੀ ਤੁਸੀਂ ਪੜ੍ਹ ਕੇ ਦੇਖ ਲਓ, ਐਂਡ ਆਫ ਦਾ ਡੇ ਆਪਾਂ ਕਮਾ ਤੇ ਸਭ ਕੁਛ ਲਵਾਂਗੇ, ਸਭ ਕੁਛ ਕਰ ਲਾਂਗੇ। ਜੇ ਆਪਾਂ ਉਹ ਕਹਿੰਦੇ ਵੀ ਚਲੋ ਕੋਈ ਨਹੀਂ ਜੀ ਬੁੱਤਾ ਚੱਲਦਾ ਲਾਈ ਜਾਓ ਏਦਾਂ ਹੀ, ਠੀਕ ਹੈ ਨਾ। ਉਹ ਗੱਲ ਇਹ ਹੈ ਵੀ ਬਹੁਤ ਜ਼ਰੂਰੀ ਆ ਕਿ ਤੁਹਾਡੀ ਜਿਹੜੀ ਆਪਣੀ ਜਿਹੜੀ ਲਾਈਫ ਸਟੈਂਡਰਡ ਆ, ਆਪਾਂ ਸਟੈਂਡਰਡ ਚੁੱਕਣ ਲਈ ਹੀ ਲਾਈਫ ਦਾ ਇੱਥੇ ਆਏ ਆ। ਕੁਛ ਕਮੀਆਂ ਸਾਨੂੰ ਸਾਡੀਆਂ ਪੂਰੀਆਂ ਹੋ ਸਕੀਆਂ, ਉਹ ਆਪਣੇ ਦੇਸ਼ 'ਚ, ਅਸੀਂ ਇਸੇ ਦੇਸ਼ 'ਚ ਉਹਨੂੰ ਕਰਨਾ ਆ ਕਿ ਆਪਾਂ ਉਹ ਕਮੀਆਂ ਨੂੰ ਪੂਰਾ ਕਰ ਰਹੇ, ਤੇ ਫਿਰ ਆਪਣੇ ਹੀ 'ਚ ਹੀ ਕੁਛ ਘਾਟ ਆ। ਤੇ ਇਹ ਜ਼ਰੂਰੀ ਨਹੀਂ ਹੈ ਕਿ ਆਪਾਂ ਹੋਰ ਥਾਵਾਂ ਤੇ ਜਾ ਕੇ ਪੈਸੇ ਜ਼ਿਆਦਾ ਖਰਚੀਏ ਤੇ ਇਹ ਚੀਜ਼ ਨੂੰ ਪਿੱਛੇ ਕਰੀਏ। ਤੇ ਸਿਹਤ ਬਹੁਤ ਜ਼ਰੂਰੀ ਹੈ, ਉਹਦੇ ਲਈ ਆਪਣਾ ਧਿਆਨ ਰੱਖਣਾ ਵੀ ਬਹੁਤ ਜ਼ਰੂਰੀ ਆ, ਕਿਉਂਕਿ ਇਹ ਲੌਂਗ ਟਰਮ ਇਫੈਕਟ ਹੈ ਤੁਹਾਡੇ ਤੇ। ਮੁੜ ਕੇ ਤੁਸੀਂ ਪੈਸਾ ਤੇ ਕਮਾ ਲਓ, ਪਰ ਉਹਨਾਂ ਸਿਹਤ ਨਹੀਂ ਖਰੀਦੀ ਜਾਣੀ ਜੀ। ਬਿਲਕੁਲ ਸਹੀ। ਔਰ ਮੈਨੂੰ ਇਹ ਕਹਿਣ ਦੀ ਵੀ ਇਜਾਜ਼ਤ ਦਿਓ ਵੀ ਜਦੋਂ ਇਹ ਗੱਲਾਂ ਚੱਲ ਰਹੀਆਂ,
JSR ਇੱਕ ਵਾਹਿਦ ਅਜਿਹੀ ਕੰਪਨੀ ਆ ਜਿਹੜੀ ਆਪਣੇ ਦੇਸੀ ਭਾਈ ਬੰਦਾਂ ਦੇ ਨਾਲ ਖੜਦੀ ਆ। ਬਹੁਤ ਸਾਰੇ ਈਵੈਂਟ ਜਿਹੜੇ ਨੇ ਉਹਦੇ ਵਿੱਚ ਤੁਸੀਂ ਕਮਿਊਨਿਟੀ ਨੂੰ ਪੇ ਬੈਕ ਵੀ ਕਰਦੇ ਹੋ। ਸ਼ਾਇਦ ਇਹੀ ਵਜ੍ਹਾ ਹੈ ਕਿ ਅੱਜ ਆਪਣੀਆਂ ਇਹ ਗੱਲਾਂ ਹੋ ਰਹੀਆਂ ਔਰ ਖੁੱਲ੍ਹ ਕੇ ਗੱਲਾਂ ਹੋ ਰਹੀਆਂ। ਮੈਂ ਬੜੇ ਮਾਣ ਦੇ ਨਾਲ ਇਹ ਗੱਲ ਤੁਹਾਡੇ ਨਾਲ ਹਮੇਸ਼ਾ ਸਾਂਝੀ ਕਰਦਾ ਵੀ ਚਾਹੇ ਰਵਾਇਤੀ ਪੰਜਾਬ ਵੱਲੋਂ ਗਿੱਧੇ ਤੇ ਭੰਗੜੇ ਦਾ ਕੱਪ ਕਰਾਇਆ ਗਿਆ, ਜਿੱਥੇ ਤੁਸੀਂ ਮਹਿੰਗੇ ਭਾਅ ਦੀ ਲੋਈ ਲੈ ਕੇ ਕੁੜਤਾ ਪਜਾਮਾ ਪਾ ਕੇ ਤੇ ਫਿੱਕੀ ਜਾਮਣੀ ਪੱਗ ਨਾਲ ਚਿੱਟੀ 50 ਲਾ ਕੇ ਪਹੁੰਚੇ ਸੀ, ਤੇ ਅੱਗੋਂ ਹੁਣ ਗੁਰਿੰਦਰ ਸੰਧੂ ਨੇ ਵੀ ਮੇਲਾ ਕਰਾਉਣਾ, ਉਹਨੂੰ ਕੀ ਦੱਸੀਏ ਹੁਣ ਫਿਰ? ਆ ਗਿਆ ਇਨਵਾਈਟ। ਤਾਂ ਇਹ ਬੜੀ ਵੱਡੀ ਗੱਲ ਆ ਕਮਿਊਨਿਟੀ ਦੇ ਵਿੱਚ। ਐਜ਼ ਏ JP, ਐਜ਼ ਏ ਮੈਰਿਜ ਸੈਲੀਬ੍ਰਾਂਟ ਜਾਂ ਹੋਰ ਬਹੁਤ ਸਾਰੇ ਅਜਿਹੇ ਰੋਲ ਨੇ ਤੁਹਾਡੇ, ਜਿਹਦੇ ਵਿੱਚ ਤੁਸੀਂ ਸਮਾਂ ਕੱਢ ਕੇ ਆਪਣੇ ਇਸ ਵਪਾਰਕ ਸਮੇਂ ਦੇ ਵਿੱਚੋਂ ਪੇ ਬੈਕ ਕਰਦੇ ਹੋ, ਚਾਹੇ ਉਹ ਪੈਸੇ ਦੀ ਗੱਲ ਆ ਚਾਹੇ ਉਹ ਸਮੇਂ ਦੀ ਗੱਲ ਆ। ਇਹ ਸਾਰਾ ਕੁਝ ਮੈਨੇਜ ਕਿਵੇਂ ਕਰਦੇ ਹੋ? ਵੀਰ ਜੀ ਦੇਖੋ, ਮੈਂ ਇਸ ਚੀਜ਼ 'ਚ ਬਹੁਤ ਵਿਸ਼ਵਾਸ ਰੱਖਦਾ ਤੇ ਤੁਸੀਂ ਵੀ ਉਹ ਅਦਾਰਿਆਂ ਨਾਲ ਕਈਆਂ ਨਾਲ ਜੁੜੇ ਹੋਏ ਹੋ ਕਿ ਇੱਥੇ ਕਹਿੰਦੇ ਗਿਵ ਬੈਕ ਟੂ ਦਾ ਕਮਿਊਨਿਟੀ। ਤੇ ਆਪਣੇ ਜੇ ਆਪਣੀ ਕਹਿੰਦੇ ਹੁੰਦੇ ਵੀ ਪਿੱਛੇ ਸੱਭਿਅਤਾ ਤੇ ਚੱਲੀਏ, ਪੰਜਾਬੀ ਸੱਭਿਅਤਾ ਚੱਲੀਏ, ਜੇ ਚਲੋ ਸਿੱਖ ਸੱਭਿਅਤਾ ਦਾ ਆਪਾਂ ਕਹੀਏ ਰਿਲੀਜੀਅਸਲੀ ਸੋਚ ਲਈਏ ਜਾਂ ਆਪਣੇ ਕਲਚਰਲੀ ਸੋਚ ਲਈਏ, ਆਪਾਂ ਪੰਜਾਬੀ ਹਾਂ। ਹੁਣ ਗੁਰੂਆਂ ਨੇ ਆਪਾਂ ਨੂੰ ਕੀ ਸਿਖਾਇਆ ਵੀ ਆਪਣਾ ਦਸਵੰਧ ਕੱਢੋ। ਬਿਲਕੁਲ ਸਹੀ, ਠੀਕ ਹੈ। ਤੇ ਜ਼ਰੂਰੀ ਨਹੀਂ ਆਪਣੇ ਦਸਵੰਧ ਕੱਢਣ ਲਈ ਆਪਾਂ ਨੂੰ ਸਿਰਫ ਗੁਰਦੁਆਰੇ ਜਾ ਕੇ ਮੱਥਾ ਟੇਕ ਕੇ ਉੱਥੇ ਚੜਾਵਾ ਚੜਾ ਦੇਣਾ। ਤੇ ਜੇ ਜਿਹੜੇ ਲੋੜ ਮਤਲਬ ਉਹਦਾ ਸੀ ਕਿ ਮੈਂ ਇਹ ਚੀਜ਼ ਨੂੰ ਬਲੀਵ ਕਰਦਾ ਕਿ ਲੋੜਵੰਦ ਨੂੰ, ਜਿਹਨੂੰ ਲੋੜਵੰਦ ਹੈ। ਦੂਜੀ ਗੱਲ ਹੈ ਜੀ, ਮੈਂ ਇੱਕ ਬਹੁਤ ਚੀਜ਼ 'ਚ ਪਰ ਇਹ ਵਿਸ਼ਵਾਸ ਜ਼ਰੂਰ ਕਰਦਾ ਕਿ ਜਿੱਥੇ ਮੇਰਾ ਟਾਈਮ ਜਾ ਰਿਹਾ ਜਾਂ ਮੇਰਾ ਜੇ ਚਲੋ ਮੋਨਟਰੀ ਆ ਜਾਂ ਆਪਣਾ ਫਿਜ਼ੀਕਲ ਆਪਾਂ ਕਿਤੇ ਪ੍ਰੈਜ਼ੈਂਟ ਆ ਤੇ ਸਾਰਾ ਕੁਛ ਆ, ਉਹ ਸਾਡੇ ਬੱਚਿਆਂ ਲਈ ਮੈਂ ਇਨਵੈਸਟ ਘੱਟ ਕਰ ਰਿਹਾ ਜੀ। ਅੱਗੇ ਮੇਰੇ ਬੱਚਿਆਂ ਨੇ ਵੀ ਗਾਂ ਭੰਗੜਾ ਗਿੱਧਾ ਸਿੱਖਣਾ, ਤੇ ਮੈਂ ਇਹ ਬਹੁਤ ਜ਼ਰੂਰੀ, ਮੈਂ ਸ਼ੁਰੂ ਤੋਂ ਵੇਖਿਆ ਜੀ। ਤੁਸੀਂ ਜਦੋਂ ਆਪਾਂ ਪਹਿਲੇ ਕਲੱਬ ਵੀ ਸ਼ੁਰੂ ਕੀਤੇ ਜਾਂ ਕੋਈ ਹੋਰ ਕਿਤੇ ਵੀ ਇਨਵੋਲਵ ਰਹੇ, ਮੈਂ ਇੱਕ ਗੱਲ ਜ਼ਰੂਰ ਕਹਿਣਾ ਜੀ, ਜੇ ਤੁਸੀਂ ਬੱਚਿਆਂ ਨੂੰ ਦਬਕਾ ਮਾਰ ਕੇ ਇੱਕ ਅੱਧੇ ਵਾਰੀ ਗੁਰਦੁਆਰੇ ਲੈ ਜਾਓ, ਇਹਦਾ ਮਤਲਬ ਇਹ ਨਹੀਂ ਵੀ ਤੁਸੀਂ ਇਹਨੂੰ ਪੰਜਾਬੀ ਸਿਖਾ ਲਓਗੇ ਜਾਂ ਸੱਭਿਅਤਾ ਸਿਖਾ ਲਓਗੇ ਆਪਣੀ। ਉਹਨਾਂ ਦੇ ਮਤਲਬ ਦੀ ਗੱਲ ਕਰੋ, ਜਿੱਦਾਂ ਦੇ ਉਹ ਸਿੱਖਦੇ ਉਹ ਚੱਕੋ। ਬੱਚਿਆਂ ਨੂੰ ਤੁਸੀਂ ਦੇਖੋ ਭੰਗੜਾ ਗਿੱਧਾ ਸਿਖਾਉਣਾ ਸ਼ੁਰੂ ਕਰ ਦਿਓ, ਭੰਗੜੇ ਗਿੱਧੇ ਦੇ ਨਾਲ ਜਿਹੜਾ ਗਾਣਾ ਚੱਲੂਗਾ ਉਹ ਗਾਣੇ ਦੇ ਬੋਲਾਂ ਤੋਂ ਉਹਨਾਂ ਨੂੰ ਪੰਜਾਬੀ ਦਾ ਉਹ ਜ਼ਿਆਦਾ ਤੁਹਾਡੇ ਨਾਲ ਜੁੜਨਗੇ, ਤਾਂ ਕਿ ਤੁਸੀਂ ਉਹਨੂੰ ਕਹੇ ਵੀ ਅੱਜ ਤੈਨੂੰ ਆਹ ਕਰਨਾ ਹੀ ਪੈਣਾ ਜਾਂ ਉਹ ਕਰਨਾ ਪੈਣਾ। ਉਹਦੇ ਨਾਲ ਦੇਖੋ ਉਹਦਾ ਇੰਟਰਸਟ ਪੈਦਾ ਹੋਊਗਾ। ਮੈਂ ਬੱਚਿਆਂ ਨੂੰ ਜਿਹੜੇ ਇੱਥੋਂ ਦੇ ਜੰਮੇ ਜਿਹੜੇ ਬਿਲਕੁਲ ਵੀ ਪੰਜਾਬੀ ਨਹੀਂ ਬੋਲ ਸਕਦੇ, ਉਹ ਭੰਗੜਾ ਗਿੱਧਾ ਪਾਉਂਦੇ ਬਾਅਦ ਚ ਬਹੁਤ ਵਧੀਆ ਬੋਲਦੇ ਦੇਖੇ ਨੇ। ਇਹਦੇ ਐਗਜ਼ਾਮਪਲਸ ਲਾਈਵ ਹੈਗੀਆਂ, ਸਾਰਾ ਕੁਛ ਹੈ। ਠੀਕ ਹੈ, ਆਪਣੇ ਬੱਚੇ ਨੇ ਟਰਾਈ ਕੀਤਾ ਹੋਇਆ ਸਾਰਾ ਕੁਛ ਹੈ। ਤੇ ਉਹ ਕਲਚਰ ਆਟੋਮੈਟਿਕਲੀ ਹੀ ਉਹ ਜੁੜ ਗਏ ਜਦੋਂ ਉਹਨਾਂ ਦੇ ਇੰਟਰਸਟ ਦੀ ਗੱਲ, ਕਿਉਂਕਿ ਉਹ ਨਾਚ ਗਾਣੇ ਨਾਲ ਕਹਿੰਦੇ ਹੁੰਦੇ ਨਾ ਵੀ ਉਹ ਇੱਕ ਕਹਿੰਦੇ ਜੀ ਪੰਜਾਬੀਆਂ ਨੂੰ ਨੱਚਣ ਗਾਉਣ ਦਾ ਹੋਵੇ ਤੇ ਇੱਕ ਖਾਣ ਪੀਣ ਦਾ ਹੋਵੇ ਤੇ ਫਿਰ ਕੋਈ ਚੱਕਰ ਨਹੀਂ, ਜਿੱਧਰ ਨੂੰ ਮਰਜ਼ੀ ਲਾ ਲਓ ਨਾ। ਤੇ ਉਹ ਇਹੋ ਚੀਜ਼ ਸਾਨੂੰ ਮਨਾ। ਤੇ ਜਦੋਂ ਦੇਖੋ ਜੀ ਗਾਂ ਜਿਹੜੇ ਕੋਸ਼ਿਸ਼ ਕਰ ਰਹੇ ਨੇ, ਜਿੱਦਾਂ ਆਪਣੇ ਕਲੱਬ ਜਿਹੜੇ ਨਵੇਂ ਉੱਭਰ ਰਹੇ ਨੇ, ਆਪਾਂ ਉਹਨਾਂ ਦੇ ਨਾਲ ਜ਼ਰੂਰ ਇਹ ਸਾਡਾ ਵਾਅਦਾ, ਜਦੋਂ ਵੀ ਕੋਈ ਕਲਚਰ ਦੀ ਕੋਈ ਗੱਲ ਹੋਊਗੀ, ਜਦੋਂ ਕੋਈ ਆਪਣੀ ਪੰਜਾਬੀ ਸੱਭਿਅਤਾ ਦੀ ਗੱਲ ਹੋਊਗੀ, ਤੇ ਇਹ ਸਾਡਾ ਪਹਿਲੋਂ ਵੀ ਵਾਅਦਾ ਆਇਆ ਤੇ ਹੁਣ ਵੀ ਵਾਅਦਾ ਵੀ ਅਸੀਂ ਨਾਲ ਖੜੇ ਹਾਂ। ਜਿੱਥੋਂ ਤੱਕ ਜਿੰਨਾ ਹੋ ਅੰਦਰ ਜੀ ਅਸੀਂ ਉਹ ਜ਼ਰੂਰ ਕਰਦੇ ਹਾਂ। ਇਹ ਇਕੱਲਾ ਆਪਾਂ ਪੰਜਾਬੀ ਕਮਿਊਨਿਟੀ ਲਈ ਨਹੀਂ, ਮੈਂ ਨੋਟ ਸ਼ੋਰ ਕਿ ਤੁਹਾਨੂੰ ਪਤਾ ਹੈ ਕਿ JSR ਜਦੋਂ ਦਾ ਖੁੱਲ੍ਹਾ ਆ 23 ਸਾਲ ਹੋ ਚੁੱਕੇ ਸਾਨੂੰ। ਅਸੀਂ ਅੱਜ ਵੀ ਆਪਣੇ ਸਾਡੇ ਜਿਹੜੇ ਚਿਲਰ ਟਰੇਲੇ ਜਾਂ ਹੋਰ ਕੋਈ ਸਾਡੀ ਕੋਈ ਹੋਰ ਸੇਵਾਵਾਂ ਹੈਗੀਆਂ, ਅੱਜ ਤੱਕ ਨਾਨ ਪ੍ਰੋਫਿਟੇਬਲ ਆਰਗੇਨਾਈਜੇਸ਼ਨ ਨੂੰ ਫ੍ਰੀ ਆ। ਅੱਜ ਤੱਕ ਅਸੀਂ ਚਾਰਜ ਨਹੀਂ ਕੀਤਾ। ਤੇ ਸਾਡੇ ਜਦੋਂ ਮਿਸਿਸ ਦੇ ਵੱਲੋਂ ਜਿਹੜਾ ਸਾਡਾ ਕਲੀਨਿਕ ਆ ਡਾਕਟਰ ਦੇ ਵੱਲੋਂ, ਉਹ 'ਚ ਵੀ ਸਾਡੇ 0 ਤੋਂ ਲੈ ਕੇ 13 ਸਾਲ ਤੱਕ ਬੱਚੇ ਨੂੰ ਫ੍ਰੀ ਹੈ। ਕੋਈ ਫੰਡਿੰਗ ਸਾਨੂੰ ਨਹੀਂ ਮਿਲਦੀ ਕੋਈ ਗਵਰਨਮੈਂਟ ਦੀ, ਅਸੀਂ ਉਹਨਾਂ ਨੂੰ ਫ੍ਰੀ ਸਰਵਿਸ ਦੇਖਦੇ ਬੱਚੇ ਨੂੰ। ਤੇ ਸਿਰਫ ਇੱਕ ਹੈਗਾ ਜੀ ਗਿਵ ਬੈਕ ਟੂ ਦਾ ਕਮਿਊਨਿਟੀ। ਉਹ ਕਮਿਊਨਿਟੀ ਸਿਰਫ ਪੰਜਾਬੀ, ਉਹ 'ਚ ਅਸੀਂ ਪੰਜਾਬੀ ਵਾਲੇ ਨਹੀਂ ਰੋਕਿਆ ਹੋਇਆ, ਹਰ ਇੱਕ ਲਈ ਹੀ ਉਹ ਖੁੱਲੇ ਆ ਸਾਡੇ ਦਰਬਾਰ। ਪਰ ਪੰਜਾਬੀ ਜਿੱਥੇ ਪੰਜਾਬੀ ਜਿੱਦਾਂ ਮੈਂ ਕਿਹਾ ਕਿ ਉਹ ਲਈ ਜ਼ਰੂਰ ਅਸੀਂ ਖੜਾਂਗੇ। ਜਿੱਥੋਂ ਤੱਕ ਸਾਡੀ ਕੋਸ਼ਿਸ਼, ਅਸੀਂ ਕੋਸ਼ਿਸ਼ ਹੀ ਕਰ ਸਕਦੇ ਹਾਂ। ਹਰ ਬੰਦਾ ਕਹਿੰਦਾ ਜੀ ਇਕੱਲਾ ਨਹੀਂ ਕੁਛ ਵੀ ਕਰ ਸਕਦਾ, ਬਾਕੀ ਜਦੋਂ ਨਾਲ ਤੇ ਠੀਕ ਹੈ। ਤੇ ਜਿੰਨੇ ਨਾਲ ਸਾਡਾ ਫਰਕ ਪਈ ਜਾਂਦਾ, ਤੇ ਹਰ ਬੰਦਾ ਇਹੋ ਸੋਚ ਲੈ ਕਿ ਮੈਂ ਉਹਨੇ ਨਹੀਂ ਕੀਤਾ ਤੇ ਮੈਂ ਵੀ ਨਹੀਂ ਕਰਨਾ, ਉਹਦੇ ਨਾਲ ਕੁਛ ਨਹੀਂ ਹੋਣਾ ਜੀ। ਜਦੋਂ ਤੁਸੀਂ ਆਪ ਕਰੋਗੇ ਕੁਛ ਨਾ ਕੁਛ, ਤੇ ਬਾਕੀਆਂ ਨੂੰ ਦੇਖੋ, ਬਾਕੂ ਜੇ ਆ ਜਾਣਗੇ ਠੀਕ ਹੈ, ਨਹੀਂ ਤੇ ਹਰ ਬੰਦੇ ਨੂੰ ਆਪਣੇ ਹਿਸਾਬ ਨਾਲ ਜਿੰਨੀ ਹੋ ਸਕੇ ਕੋਸ਼ਿਸ਼ ਜ਼ਰੂਰ ਕਰਨੀ ਚਾਹੀਦੀ। ਥੈਂਕ ਯੂ ਰੰਧਾਵਾ ਸਾਹਿਬ। ਮੈਂ ਆਖਰ ਦੇ ਵਿੱਚ ਇਹ ਜ਼ਰੂਰ ਦੱਸਣਾ ਚਾਹਾਂਗਾ, ਵੈਸੇ ਤਾਂ ਸਾਡੇ ਬਹੁਤੇ ਮਿੱਤਰ ਪਿਆਰੇ ਜਾਣਦੇ ਨੇ ਕਿ 24 ਘੰਟੇ ਐਮਰਜੈਂਸੀ ਕਾਲ ਆਊਟ ਦੇ ਵਾਸਤੇ, ਪ੍ਰੌਂਪਟ ਰਿਸਪੌਂਸ ਦੇ ਵਾਸਤੇ JSR ਰੈਫਰੀਜਰੇਸ਼ਨ ਐਂਡ ਏਅਰ ਕੰਡੀਸ਼ਨਿੰਗ ਦੀ ਟੀਮ ਜਿਹੜੀ ਆ ਤੁਹਾਡੀ ਸੇਵਾ 'ਚ ਹਮੇਸ਼ਾ ਹਾਜ਼ਰ ਰਹਿੰਦੀ ਹੈ। 0800 577 722 0800 577 722 ਦੇ ਉੱਤੇ ਤੁਸੀਂ ਨੇਸ਼ਨ ਵਾਈਡ ਫ੍ਰੀ ਕਾਲ ਕਰ ਸਕਦੇ ਹੋ। ਰੈਫਰੀਜਰੇਸ਼ਨ ਦਾ ਮਾਮਲਾ ਹੋਵੇ, ਹੀਟ ਪੰਪ ਦਾ ਮਾਮਲਾ ਹੋਵੇ, ਤੁਹਾਡੇ ਘਰ ਦੀ ਖੂਬਸੂਰਤ ਵੈਂਟੀਲੇਸ਼ਨ ਦੀ ਡਿਜ਼ਾਈਨਿੰਗ ਦਾ ਮਾਮਲਾ
ਮਾਮਲਾ ਹੋਵੇ ਔਰ ਚਿੱਲਰ ਹਾਇਰ ਦਾ ਮਾਮਲਾ ਹੋਵੇ, ਸਾਡੇ ਬਹੁਤ ਸਾਰੇ ਵਪਾਰਕ ਭੈਣਾਂ ਭਰਾ ਜਿਹੜੇ ਨੇ ਉਹ JSR ਨੂੰ ਯਾਦ ਕਰ ਸਕਦੇ ਨੇ, ਸਪੈਸ਼ਲਾਈਜ਼ ਨੇ ਚਿੱਲਰ ਹਾਇਰ ਕਰਨ ਦੇ ਮਾਮਲੇ ਦੇ ਵਿੱਚ ਤੇ ਖਾਸ ਤੌਰ ਤੇ ਡਿਜ਼ਾਈਨਿੰਗ ਦੇ ਵਿੱਚ। ਜਿਹੜੀ ਤੁਹਾਡੀ ਐਜੂਕੇਸ਼ਨ ਆ ਰੰਧਾਵਾ ਸਾਹਿਬ, ਮੈਨੂੰ ਦੁਬਾਰਾ ਫਿਰ ਯਾਦ ਕਰਾਓ, ਕਿਉਂਕਿ ਤੁਸੀਂ ਪਹਿਲਾਂ ਇਸ਼ਾਰਾ ਕੀਤਾ ਕਿ ਤੁਹਾਡੀ ਰਿਸਰਚ ਇਸ ਖੇਤਰ ਦੇ ਵਿੱਚ ਰਹੀ ਹੈ, ਸੋ ਤੁਸੀਂ ਬਹੁਤ ਲਾਗਿਓਂ ਇਸ ਵਿਸ਼ੇ ਨੂੰ ਪੈਸ਼ਨੇਟਲੀ ਪਿਆਰ ਕੀਤਾ, ਨਾ ਕਿ ਸਿਰਫ ਵਪਾਰਕ ਐਂਗਲ ਤੋਂ ਪਿਆਰ ਕੀਤਾ। ਸੋ ਕਿਹੜੇ-ਕਿਹੜੇ ਸ਼ਹਿਰਾਂ ਦੇ ਵਿੱਚ ਤੁਹਾਡੀ ਇਸ ਨੌਲੇਜ ਦਾ ਵਿਜ਼ਡਮ ਇਸ ਵਕਤ ਅਸੀਂ ਮਾਣ ਰਹੇ ਹਾਂ, ਤੇ ਤੁਹਾਡੀ ਜਿਹੜੀ ਰਿਸਰਚ ਸੀਗੀ ਉਹ ਖਾਸ ਤੌਰ ਤੇ ਕਿਹੜੇ ਖੇਤਰ 'ਚ ਸੀਗੀ ਉਦਾਂ? ਹਾਂਜੀ, ਮੈਂ ਜੀ ਮਕੈਨਿਕਲ, ਮੇਰੀ ਹੈਗੀ ਜੀ ਡਿਗਰੀ ਹੈਗੀ ਜੀ, ਮੈਂ ਮਕੈਨਿਕਲ ਇੰਜੀਨੀਅਰ। ਮੈਂ ਸਪੈਸ਼ਲਾਈਜੇਸ਼ਨ ਹੈ ਜਿਹਨੂੰ ਪੋਸਟ ਗ੍ਰੈਜੂਏਸ਼ਨ ਨੂੰ ਕਹਿ ਦਿੰਦੇ ਆ, ਸਪੈਸ਼ਲਾਈਜੇਸ਼ਨ ਹੈ ਏਅਰ ਕੰਡੀਸ਼ਨਿੰਗ। ਤੇ ਇਹਦੇ ਚ ਜਿਹੜਾ ਫਰਦਰ ਮੇਰੀ ਜਿਹੜੀ ਹੈਗੀ ਜੀ ਨਿਊਜ਼ੀਲੈਂਡ ਚ ਆ ਕੇ ਰਿਸਰਚ ਕੀਤੀ ਆ, ਉਹ ਹੈਗੀ ਆ ਜੀ ਫਰਦਰ ਵੈਂਟੀਲੇਸ਼ਨ ਰਿਲੇਟਡ ਟੂ ਐਸਮਾ। ਤੇ ਇਹ ਮੇਰੀ ਐਸਮਾ ਫਾਊਂਡੇਸ਼ਨ ਦੇ ਨਾਲ ਕਾਫੀ ਚਿਰ ਰਿਸਰਚ ਚੱਲਦੀ ਰਹੀ ਹੈ ਜੀ ਇਹਦੀ। ਇਹ ਕਿਉਂਕਿ ਸਾਡੇ ਕੋਲ ਜ਼ੈਫਰ ਜਿਹੜਾ ਪਿਓਰ ਹੈ ਵੈਂਟੀਲੇਸ਼ਨ, ਜਿਹੜਾ ਸਾਡੀ ਹੋਰ ਕੰਪਨੀ ਆ ਉਹਦੇ ਥਰੂ ਉਹਦੇ ਤੇ ਵੀ ਕੀਤੀ ਹੈ, ਕਿਉਂਕਿ ਮੇਰੀ ਵੱਡੀ ਬੇਟੀ ਜਿਹੜਾ ਉਹ ਐਸਮੈਟਿਕ ਵੀ ਹੈਗੀ, ਉੱਤੇ ਵੀ ਮੇਰਾ ਖਾਸ ਕਰਕੇ ਇਹ ਰੁਝਾਨ ਜ਼ਿਆਦਾ ਸੀ। ਮੈਨੂੰ ਖੁਦ ਇਹ ਸ਼ੁਰੂ ਤੋਂ ਪ੍ਰੋਬਲਮ ਇੱਥੇ ਆਏ ਨੂੰ ਕਿ ਜਿਹੜੀ ਮੈਨੂੰ ਹੇ ਫੀਵਰ ਵਗੈਰਾ ਹੁੰਦੀ ਹੈ, ਤੇ ਉਹਦੇ ਨਾਲ ਮੈਂ ਉਹਦਾ ਰਿਲੇਸ਼ਨ ਲੱਭ ਕੇ ਉਹਨੂੰ ਚੰਗੀ ਤਰ੍ਹਾਂ ਰਿਸਰਚ ਕੀਤੀ। ਜਦੋਂ ਮੈਂ ਜ਼ੈਫਰ ਦਾ ਬਿਜ਼ਨਸ ਲਿਆ ਸੀ, ਉਹਦੇ ਕਰਕੇ ਹੋਰ ਵੀ ਜ਼ਿਆਦਾ ਇਹਨੂੰ ਕਹਿੰਦੇ ਵੀ ਤੇਜ਼ ਪੱਧਰ ਤੇ ਅਸੀਂ ਉਹਨੂੰ ਫਰਦਰ ਲਾ ਕੇ ਵੀ ਇਹ ਕਿਉਂ ਹੋ ਰਿਹਾ। ਹਾਲੇ ਵੀ ਜਦੋਂ ਵੈਂਟੀਲੇਸ਼ਨ ਕੰਪਨੀਆਂ ਵੇਚ ਰਹੀਆਂ, ਕਿਉਂ ਨਹੀਂ ਸਟਾਰਟ ਹੋ ਰਿਹਾ, ਉਹਨੂੰ ਅਸੀਂ ਜੀ ਉਹ ਕਹਿੰਦੇ ਨਿਪ ਦਾ ਪ੍ਰੋਬਲਮ ਹੁੰਦਾ, ਬਟ ਉਹ ਫਿਰ ਉਹਦੀ ਆਪਣੀ ਡਿਜ਼ਾਈਨ ਚੇਂਜ ਕਰਕੇ ਅਸੀਂ ਉਸ ਹਿਸਾਬ ਦਾ ਕੀਤਾ ਕਿ ਅਸੀਂ ਉਹਨੂੰ ਮਾਨ ਨਾਲ ਕਹਿ ਸਕਦੇ ਹਾਂ ਕਿ ਸਾਡਾ ਯੂਨਿਟ ਜਿਹੜਾ ਆ ਉਹ ਜਿਹੜਾ ਅਸੀਂ ਫਿਲਟਰ ਉਹੀ ਯੂਜ਼ ਕਰ ਰਹੇ ਹਾਂ ਜੀ। ਆਪਣੇ ਜਿਹੜਾ ਸਾਡਾ ਜ਼ੈਫਰ ਸਿਸਟਮ ਹੈ ਉਹ 'ਚ ਜਿਹੜਾ ਕਿ ਆਪਰੇਸ਼ਨ ਥੀਏਟਰ 'ਚ ਯੂਜ਼ ਹੁੰਦਾ, ਅਸੀਂ 99.99% ਫਿਲਟਰੇਸ਼ਨ ਕਰਦੇ ਹਾਂ ਜੀ ਇੱਕ ਏਅਰ ਦੀ। ਉਹਦੇ 'ਚ ਨਾਲ ਸਰਟੀਫਿਕੇਟ ਆਉਂਦਾ, ਨਾਲ ਸਰਟੀਫਾਈਡ ਯੂਨਿਟ ਵੀ ਹੁੰਦਾ। ਅੱਜ ਤੱਕ ਕੋਈ ਵੈਂਟੀਲੇਸ਼ਨ, ਡੋਮੈਸਟਿਕ ਵੈਂਟੀਲੇਸ਼ਨ ਨਹੀਂ ਨਿਊਜ਼ੀਲੈਂਡ 'ਚ ਬਣਿਆ ਜਿਹੜਾ ਸਰਟੀਫਾਈ ਕਰ ਸਕੇ ਕਿ ਉਹਨਾਂ ਦੀ ਏਅਰ ਜਿਹੜੀ ਹੈ 99.99% ਹੈ। Only our system is the only system which is certified, and ਕਿਉਂਕਿ ਉਹਨੂੰ ਕਮਰਸ਼ੀਅਲ ਬੇਸ ਤੇ ਵੀ ਯੂਜ਼ ਕਰਦੇ ਹਾਂ ਤੇ ਸਾਡੇ ਲਈ ਉਹ ਫਾਇਦੇਮੰਦ ਹੈ ਕਿ ਅਸੀਂ ਉਹਨੂੰ ਸਰਟੀਫਿਕੇਸ਼ਨ ਉਹਦੀ ਕਰਵਾਈ ਹੋਈ ਹੈ ਜੀ। ਐਂਡ ਪ੍ਰਾਊਡਲੀ ਸੇ ਦੈਟ ਇਟ ਇਜ਼ ਅ ਨਿਊਜ਼ੀਲੈਂਡ ਮੇਡ ਯੂਨਿਟ। ਅਸੀਂ ਉਹਨੂੰ ਖੁਦ ਮੈਨੂਫੈਕਚਰਿੰਗ ਸਾਡੇ ਕੋਲ ਹੈ, ਉਹਦੀ ਸਾਰਾ ਕੁਛ ਅਸੀਂ ਉਹਨੂੰ ਕਰਵਾਉਂਦੇ ਹਾਂ ਤੇ ਅਸੀਂ ਉਹਨੂੰ ਮਾਨਣਾ ਕਹਿੰਦੇ ਹਾਂ ਵੀ ਉਹ ਨਿਊਜ਼ੀਲੈਂਡ ਬ੍ਰਾਂਡ ਆ। ਉਹ ਜ਼ੈਫਰ ਸਾਡੀ ਇੱਕ JSR ਦੀ ਇੱਕ ਦੂਜੀ ਡਿਵੀਜ਼ਨ ਹੈ, ਉਹ ਜ਼ਰੂਰ ਉਹ ਕਰਦੇ ਆ ਤੇ ਦੋਵੇਂ ਹੱਥ ਨਾਲ ਹੱਥ ਚੱਲਦਾ ਉਹਨਾਂ ਦਾ ਜੀ, ਬਿਲਕੁਲ ਨਾਲ ਦੇ ਨਾਲ। ਤੇ ਇੱਕ ਜ਼ਰੂਰ ਮੈਂ ਤੁਹਾਡੇ ਜਰੀਏ ਇੱਕ ਆਪਣੇ ਹੀ ਕਸਟਮਰਾਂ ਨੂੰ ਜਾਂ ਆਪਣੇ ਭਾਈ ਬੰਧੂਆਂ ਨਾਲ ਇੱਕ ਕੰਮ ਸ਼ੇਅਰ ਕਰਨਾ ਚਾਹੁੰਦਾ। ਉਹ ਹਾਲੇ ਵੀ ਇਹੋ ਸੋਚਦੇ ਆ ਕਿ ਅਸੀਂ ਹੈਮਿਲਟਨ ਹੀ ਆ ਇਕੱਲੇ, ਤੇ ਜਿਹੜੇ ਆਕਲੈਂਡ ਵਾਲੇ ਆਪਣੇ ਭਾਈ ਆ ਬਈ, ਸਾਡੇ ਆਕਲੈਂਡ ਵੀ ਟੀਮ ਹੈਗੀ ਆ। ਉਹ ਕਹਿੰਦੇ ਜੀ ਉਹ ਕਿੱਥੋਂ ਆਉਣਗੇ ਇੰਨੀ ਦੂਰੋਂ? ਆਕਲੈਂਡ ਵੀ ਸਾਡੇ ਕੋਲ ਵੀਰ ਜੀ ਫੁੱਲ ਟੀਮ ਹੈ। ਆਕਲੈਂਡ ਬ੍ਰਾਂਚ ਹੈਗੀ ਆ ਜੀ, ਕਾਕਾ ਨਹੀਂ ਸਾਡਾ ਆਫਿਸ ਆ। ਉਹ ਇਹ ਜ਼ਰੂਰੀ ਉਹਨਾਂ ਨੂੰ ਇੱਕ ਜ਼ਰੂਰ ਪਾ ਦੇ। ਮੈਨੂੰ 2 ਵਾਰੀ ਕੁਐਸਚਨ ਹੋਇਆ ਜੀ ਪਿੱਛੇ, ਉਹਨਾਂ ਨੂੰ ਕਹਿੰਦੇ ਜੀ ਸਾਨੂੰ ਪਤਾ ਨਹੀਂ ਸੀ ਇਹ ਗੱਲ ਦਾ, ਤੇ ਨਹੀਂ ਪਤਾ। ਮੈਂ ਆਪਣੇ ਜਿੰਨੇ ਸਰੋਤਿਆਂ ਨੂੰ ਇਹ ਦੱਸਣਾ ਚਾਹੁੰਦਾ ਵੀ ਸਾਡੀ ਆਕਲੈਂਡ ਵੀ ਬ੍ਰਾਂਚ, ਲਾਈਵ ਬ੍ਰਾਂਚ ਉੱਥੇ ਚੱਲਦੀ ਹੈ। ਉੱਥੇ ਉੱਥੇ ਦੇ ਜਿਹੜੇ ਸਾਡੇ ਟੈਕਨੀਸ਼ੀਅਨ ਆ ਉੱਥੇ ਦੇ ਹੀ ਆ, ਤੇ ਖਾਸ ਕਰਕੇ ਪਾਪਾ ਟੋਟੋ ਦੇ ਗੁਰਦੁਆਰੇ ਦੇ ਸਾਹਮਣੇ ਇੱਕ ਬੰਦਾ ਸਾਡਾ ਰਹਿੰਦਾ ਤੇ ਹਾਂਜੀ। ਤੇ ਦੇਖੋ ਜੀ ਉੱਥੇ ਹੀ ਮੁੰਡੇ ਮੈਨਰੇਵਾ ਤੇ ਪਾਪਾ ਟੋਟੋ ਹੀ ਅਲੱਗ ਹੀ ਰਹਿੰਦੇ ਨੇ, ਤੇ ਸਾਡੀ ਜਿੰਨੀਆਂ ਵੀ ਆਫਟਰ ਆਵਰਸ ਕਾਲ ਉੱਥੇ ਵੀ ਹੁੰਦੀਆਂ ਉੱਥੋਂ ਦੇ ਉਹ ਹੀ ਦੇਖਦੇ ਨੇ। ਤੇ ਜਿਹੜੀ ਜਿਹੜਾ ਹੈਡ ਆਫਿਸ ਹੈ ਸਾਡਾ ਹੈਮਿਲਟਨ, ਜਿਹੜੇ ਦੇਖਦੀ ਵੱਡੀ ਟੀਮ ਇੱਥੇ ਹੈ, ਤੇ ਟੋਰਾਂਗਾ ਵੀ ਸਾਡੇ ਕੋਲ ਟੀਮ ਹੈਗੀ ਹੈ ਜੀ। ਵੈਰੀ ਨਾਈਸ, ਵੈਰੀ ਨਾਈਸ। ਇੱਕ ਚੀਜ਼ ਹੋਰ ਜਾਂਦੇ ਜਾਂਦੇ ਸਾਨੂੰ ਜਿਹੜਾ ਸੋਲਰ ਪਾਵਰਡ ਰੂਫ ਵੈਂਟੀਲੇਸ਼ਨ ਆ, ਸਾਨੂੰ ਉਹ ਵੀ ਜ਼ਰੂਰ ਦੱਸ ਕੇ ਜਾਓ। ਹਾਂਜੀ ਵੀਰ ਜੀ, ਇਹ ਬਹੁਤ ਹੀ ਐਕਚੁਅਲੀ ਇਹਨਾਂ ਹੈ ਨਹੀਂ ਸੀ ਕਿ ਇਹਨਾਂ ਕਾਮਨ ਹੋਊਗਾ, ਪਰ ਬਹੁਤ ਜ਼ਿਆਦਾ ਕਾਮਨ ਹੋ ਗਿਆ ਇਹ ਕਾਫੀ ਸਾਨੂੰ ਕਾਫੀ ਡਿਮਾਂਡ ਹੋਈ ਇਹਦੀ। ਅਸੀਂ ਐਕਚੁਅਲੀ ਅੰਡਰ ਸਟਾਕ ਚੱਲ ਰਿਹਾ ਤਾਂ ਮਮਨ ਹੋਰ ਆਰਡਰ ਕੀਤਾ ਹੋਇਆ ਜੀ, ਆਸਟ੍ਰੇਲੀਆ ਤੋਂ ਆ ਰਿਹਾ। ਇਹ ਇੱਕ ਚੀਜ਼ ਹੈਗੀ ਹੈ ਜੀ, ਜਿੱਥੇ ਕੋਈ ਕੰਮ ਨਾ ਕਰੇ ਉੱਥੇ ਇਹ ਕੰਮ ਕਰਦਾ ਜੀ। ਹੁਣ ਜਿਹਦੀ ਰੂਫ ਦੀ ਹਾਈਟ ਨਹੀਂ ਹੈਗੀ, ਜਾਂ ਕਿਸੇ ਦੀ ਕਮਰਸ਼ੀਅਲ ਜਿੱਦਾਂ ਗਰਾਜ ਕਦੇ ਗਰਮ ਬੜਾ ਹੋ ਜਾਂਦਾ, ਇਨਸੂਲੇਟਡ ਨਹੀਂ ਹੈਗਾ, ਕਿਸੇ ਦੀ ਸ਼ੈੱਡ ਆ ਉਹ 'ਚ ਹਵਾ ਬਾਹਰ ਕੱਢਣੀ ਹੈ, ਸਾਰਾ ਕੁਛ ਆ, ਜਿੱਥੇ ਮਤਲਬ ਕਿ ਕੋਈ ਲਾ ਕੇ ਭੁੱਲਣ ਵਾਲੀ ਗੱਲ ਹੈ ਜੀ। ਉਹਨੂੰ ਲਾ ਕੇ ਤੁਸੀਂ ਭੁੱਲ ਜਾਓ, ਆਪੇ ਚੱਲੀ ਜਾਣਾ, ਆਪੇ ਬੰਦ ਹੋ ਜਾਣਾ। ਉਹਨੂੰ ਕੋਈ ਬੱਤੀ ਦੀ ਲੋੜ ਨਹੀਂ ਹੈ ਜੀ, ਕੋਈ ਪਾਵਰ ਦੀ, ਕੋਈ ਲਾਈਨ ਖਿੱਚਣ ਦੀ ਲੋੜ ਨਹੀਂ, ਕੋਈ ਇਲੈਕਟ੍ਰੀਸ਼ਨ ਦੀ ਲੋੜ ਨਹੀਂ ਆ। ਤੇ ਉਹ ਇਸ ਕਰਕੇ 15 ਸਾਲ ਦੀ ਗਰੰਟੀ ਦੇ ਨਾਲ ਆਉਂਦਾ ਜੀ। ਉਹ ਬਹੁਤ ਹੀ ਕਾਮਯਾਬ ਸਾਡਾ ਸਿਸਟਮ ਆ। ਉਹ ਅਸੀਂ ਡਿਪਾਰਟਮੈਂਟ ਆਫ ਕੰਜ਼ਰਵੇਸ਼ਨ ਜਿਹੜੀਆਂ ਹੈਗੀਆਂ, ਜਿਹੜੀਆਂ ਹਟਸ ਜਦੋਂ ਆਪਾਂ ਹਾਈਕ ਕਰਦੇ ਹਾਂ ਉੱਤੇ ਜਿਹੜੀਆਂ ਹਟਸ ਬਣਾਈਆਂ ਹੁੰਦੀਆਂ ਇਹਨਾਂ ਨੇ ਜਾ ਕੇ ਬੱਤੀਆਂ ਨਾਲ ਕੁਛ ਹੈ ਜੀ, ਉੱਥੇ ਫਿਰ ਇਹਨਾਂ ਨੂੰ ਬਹੁਤ ਜ਼ਿਆਦਾ ਮੌਇਸਚਰ ਦੀ ਪ੍ਰੋਬਲਮ ਆਉਂਦੀ ਸੀ, ਜਿਹੜੇ ਇਹਨਾਂ ਦੇ ਗੱਦੇ ਗੁੱਦੇ ਉੱਲੀ ਲੱਗ ਜਾਂਦੀ ਸੀ। ਉਹਦੇ ਵਿੱਚ ਉਹਨਾਂ ਨੇ ਹੈਲੀਕਾਪਟਰ ਨਾਲ ਉਠਾ ਕੇ ਉਹਨੂੰ ਨਾਲੇ ਤੇ ਇਲੈਕਟ੍ਰੀਸ਼ਨ ਨੂੰ ਲੈ ਕੇ ਗਏ ਨੇ, ਨਾਲੇ ਉਹਨੂੰ ਉੱਥੇ ਰੱਖੇ ਜੀ। ਸਾਡੇ 4 ਐਟ ਅ ਮੋਮੈਂਟ ਵੀ ਕੈਨ ਪ੍ਰਾਊਡਲੀ ਸੇ ਕਿ ਸਾਡੇ 4 ਹਟ ਜਿਹੜੀਆਂ ਹੈਗੀਆਂ ਉੱਤੇ
ਹਾਈਟਸ ਦੇ ਉੱਤੇ ਪਈਆਂ, ਉਹਨਾਂ 4 ਸਾਡੇ ਸਿਸਟਮ ਲੱਗੇ ਹੋਏ ਨੇ ਜੀ। ਕਿੱਥੇ ਪਈਆਂ ਜੀ? ਟੋਂਗੋ ਰੀਰੋ ਵਾਲੀ ਕ੍ਰਾਸਿੰਗ ਜਿਹੜੀ ਵਰਲਡ ਹੈਰੀਟੇਜ ਏਰੀਆ ਆਪਣੇ ਟੋਂਗੋ ਰੀਰੋ? ਇਹ ਜੀ ਟੋਂਗੋ ਰੀਰੋ ਕ੍ਰਾਸਿੰਗ ਤੇ ਨਹੀਂ ਹੈਗੀ, ਉੱਥੇ ਮੈਂ ਖੁਦ ਵੀ ਕਿਸੇ ਵੇਲੇ ਲੈ ਜਾਊਂਗਾ, ਕਿਉਂਕਿ 2-3 ਵਾਰੀ ਤਾਂ ਹਾਈਕ ਕਰ ਹੀ ਚੁੱਕੇ ਆ। ਬਾਕੀ ਇਧਰ ਹੈ ਜੀ ਇੱਕ ਟੀਆਰਓ ਆ। ਅੱਛਾ, ਹਾਂਜੀ, ਰੈਗਲਨ ਵਾਲੀ ਹਾਈਕ ਤੇ ਵੀ ਹੈਗੇ ਆ। ਆਪਣੀ ਕੋਈ ਵਾਹੀ ਦੇ ਗਾਂ ਅੱਗੇ ਨਿਕਲ ਕੇ ਜੀ, ਉਹਦਾ ਮੈਨੂੰ ਨਾਂ ਨਹੀਂ ਕਿਤੇ ਆ ਰਿਹਾ, ਪਰ ਉਹਨਾਂ ਦੇ 2 ਉੱਥੇ ਲੱਗੇ ਆ ਜੀ। ਤੇ ਮਿਹਰਬਾਨ ਰੰਧਾਵੇ ਨੂੰ ਪੁੱਛਣਾ ਪੈਣਾ, ਉਹ ਫੋਟੋਆਂ ਖਿੱਚ ਕੇ ਲਿਆਊਗਾ ਹੁਣ। ਹਾਂਜੀ, ਜਿਹੜਾ ਵੀ ਜਾ ਕੇ ਆਵੇ। ਕੋਈ ਨਹੀਂ ਜੀ, ਅਸੀਂ ਟੰਗਰ ਨੂੰ ਫਿੱਟ ਤਿਆਰੀ ਆ, ਹੁਣ ਦੇਖਦੇ ਆ ਥੋੜਾ ਜਿਹਾ ਫਿੱਟ ਹੋ ਗਈ ਉਹਦੇ ਲਈ। ਟੰਗਰ ਤੀਜੀ ਵਾਰ ਹੋ ਚੁੱਕੀ ਆ ਤੇ 3 ਵਾਰ ਹੋ ਚੁੱਕੀ, ਹੁਣ 4ਥੀ ਵਾਰ ਦੀ ਤਿਆਰੀ ਹੈ ਜੀ ਸਾਡੀ। ਵੈਰੀ ਨਾਈਸ। ਬਹੁਤ ਵਧੀਆ ਮੇਰਾ ਵੀਰ, ਬਹੁਤ ਚੰਗਾ ਲੱਗ ਰਿਹਾ। ਵੱਡੀ ਗੱਲ ਇਹ ਹੁੰਦੀ ਆ ਕਿ ਜੁਝਾਰ ਵੀਰ, ਸਾਡੀ ਕਮਿਊਨਿਟੀ ਦੇ ਵਿੱਚ ਬਹੁਤ ਉਦਮੀ ਲੋਕ ਨੇ, ਔਰ ਜਿਹੜੇ ਤੁਹਾਡੇ ਵਰਗੇ ਕਮਿਊਨਿਟੀ ਦੇ ਵਿੱਚ ਵੱਧ ਸਰਗਰਮੀ ਦੇ ਨਾਲ ਵਿਚਰਨ ਵਾਲੇ ਜਿਹੜੇ ਨੌਜਵਾਨ ਨੇ, ਉਹ ਦੂਜਿਆਂ ਦੇ ਲਈ ਰਾਹ ਦਸੇਰਾ ਬਣਦੇ ਨੇ। ਐਂਡ ਯੂ ਆਰ ਗੋਨਾ ਬੀ ਸੋਰਸ ਆਫ ਇੰਸਪੀਰੇਸ਼ਨ ਫॉर द ਨਿਊ ਮਾਈਗ੍ਰੈਂਟਸ ਐਜ਼ ਵੈਲ। ਇਟਸ ਨਾਟ ਓਨਲੀ ਫॉर द ਪੰਜਾਬੀ ਕਮਿਊਨਿਟੀ, ਬਟ ਜਿਹੜੇ ਵੀ ਮਾਈਗ੍ਰੈਂਟ ਕਮਿਊਨਿਟੀਜ਼ ਇਸ ਮੁਲਕ ਦੇ ਵਿੱਚ ਆਪਣੀ ਸਕਿੱਲ ਲੈ ਕੇ ਜਾਂ ਆਪਣੀ ਸਕਿੱਲ ਨੂੰ ਅਪਗ੍ਰੇਡ ਕਰਨ ਦੀਆਂ ਇੱਛੁਕ ਨੇ, ਉਹਨਾਂ ਦੇ ਲਈ ਇਹ ਸਿੱਖਣਯੋਗ ਚੀਜ਼ ਹੈ ਕਿ ਜਿਸ ਤਰ੍ਹਾਂ ਤੁਸੀਂ ਸਮੇਂ ਦੇ ਨਾਲ ਆਜ਼ਾਦ ਹੋਏ ਔਰ ਇਸ ਖੇਤਰ 'ਚ ਤੁਸੀਂ ਨਵੇਂ ਮੁਕਾਮ ਹਾਸਲ ਕੀਤੇ, ਔਰ ਨਵੇਂ ਪੂਰ ਨੂੰ ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਨਵੇਂ ਪੂਰ ਨੂੰ ਜੀ ਦੇਖੋ ਜੀ, ਇੱਕ ਚੀਜ਼ ਜਿਹੜੀ ਆ ਕਿ ਉਹ ਕਹਿੰਦੇ ਜੀ ਖਾਨੇ ਜਾਂ ਪੱਲੇ ਬੰਨ ਲੈਣ, ਠੀਕ ਹੈ ਜੀ। ਉਹ ਇਹ ਵੀਰੇ ਜਿੱਦਾਂ ਇਹਨੂੰ ਇੰਨਾ ਕੀਤਾ ਰੱਖੋ ਕਿ ਇਸ ਮੁਲਕ 'ਚ ਆ ਕੇ ਜੇ ਤੁਸੀਂ ਆ ਗਏ ਤਾਂ ਆਪਣੀ ਤੁਸੀਂ ਜ਼ਿੰਦਗੀ ਸਵਾਰਨ ਆਏ ਆ। ਕਿਸੇ ਗਲਤ ਰਾਏ ਨਾ ਪਾਓ, ਗਲਤ ਐਡਵਾਈਸ ਨਾ ਲਓ। ਜਦੋਂ ਕਹਿੰਦੇ ਨਾ ਕਈ ਚੀਜ਼ਾਂ ਦੀਆਂ ਟੂ ਗੁੱਡ ਟੂ ਬੀ ਟਰੂ, ਤੇ ਉਹਨਾਂ ਨੂੰ ਸ਼ਾਰਟਕਟ ਨਾ ਮਾਰੋ। ਤੁਹਾਡੇ ਗਾਂ ਫੈਮਿਲੀ ਦਾ ਮਸਲਾ ਆ, ਤੁਹਾਡੇ ਗਾਂ ਬੱਚਿਆਂ ਨੇ ਆਉਣਾ ਇੱਥੇ, ਤੁਹਾਡੇ ਮਾਂ ਪਿਓ ਨੇ ਆਉਣਾ, ਸਾਰਾ ਕੁਝ ਆਉਣਾ। ਆਪਣੇ ਨਾਂ ਤੇ ਆਪਣੇ ਪੰਜਾਬੀਅਤ ਦਾ ਨਾਂ ਖਰਾਬ ਨਾ ਕੀਤਾ ਜਾਵੇ। ਤੇ ਉਹਨਾਂ ਇਹ ਬਿਲਕੁਲ ਤੁਹਾਨੂੰ ਇਹ ਸ਼ਾਰਟਕਟ ਉਦੋਂ ਲੱਗੂਗਾ, ਉਦੋਂ ਤੁਹਾਨੂੰ ਸ਼ਾਇਦ ਬਹੁਤ ਸੌਖਾ ਹੀਲਾ ਲੱਗੇ, ਪਰ ਗੱਲ ਇਹ ਹੈ ਕਿ ਇਹ ਬਹੁਤ ਛੋਟਾ ਕੰਟਰੀ, ਬਹੁਤ ਛੋਟਾ, ਆਪਾਂ ਕੋਲ 5 ਮਿਲੀਅਨ ਬੰਦਾ ਸਾਰਾ, ਤੇ ਉਹ 'ਚ ਬਹੁਤ ਛੋਟੀ ਹੀ ਇੱਥੇ ਇੰਡੀਆ ਵਾਂਗੂ ਚੀਜ਼ ਛੁਪਦੀ ਨਹੀਂ ਹੈ। ਇੱਥੇ ਤੁਹਾਡੀ ਬਹੁਤ ਜਲਦੀ ਜ਼ਾਹਿਰ ਹੋ ਜਾਂਦੀ ਹੈ, ਤੇ ਇਸ ਕਰਕੇ ਆਪਾਂ ਇਹਦਾ ਬਹੁਤ ਗੰਦਾ ਅਸਰ ਵੀ ਪੈਂਦਾ ਬਾਅਦ ਚ। ਕਈ ਮਾਨਸਿਕਲੀ ਤੁਹਾਨੂੰ ਤੰਗ ਕਰ ਸਕਦੇ ਆ ਬਾਅਦ ਚ, ਜਿੱਦਾਂ ਹੋ ਸਕੇ ਉਹਨੂੰ ਇਸ ਤਰ੍ਹਾਂ ਹੈ ਕਿ ਪਹਿਲੋਂ ਹੀ ਆਪਾਂ ਉਸ ਰਾਏ ਕਹਿੰਦੇ ਉਸ ਰਾਏ ਪਈਏ ਨਾ। ਤੇ ਜ਼ਰੂਰ ਹੈਗੀ ਹੈ ਯੰਗਸਟਰ ਨੂੰ ਅਪੀਲ ਕਿ ਦੇਖੋ ਮਿਹਨਤ ਕਰੋ, ਠੀਕ ਹੈ ਨਾ, ਉਹਦਾ ਫਲ ਤੁਹਾਨੂੰ ਜ਼ਰੂਰ ਇਸ ਕੰਟਰੀ ਚ ਮਿਲੂਗਾ, ਇਹ ਗਰੰਟਡ ਆ, ਠੀਕ ਹੈ ਨਾ। ਜੇ ਤੁਹਾਨੂੰ ਜਿਹੜੇ ਸਾਡੇ ਬਹੁਤ ਸਾਰਾ ਹੈਗੀਆਂ ਵੀ ਜਦੋਂ ਕਿਸੇ ਵੀਰ ਨੂੰ ਕੋਈ ਨਹੀਂ ਸਮਝ ਆ ਰਹੀ, ਸਾਨੂੰ ਬੇਝਿਜਕ ਸਾਡਾ ਨੰਬਰ, ਅਸੀਂ ਅੱਜ ਤੱਕ ਕਿਸੇ ਨੂੰ ਨਾ ਨਹੀਂ ਕੀਤੀ ਜੇ ਕੋਈ ਰਾਏ ਲੈਣੀ ਹੈ ਜਾਂ ਕੁਛ ਵੀ ਹੈ। ਬਹੁਤ ਸਾਰੇ ਆਪਣੇ ਤੁਹਾਡੇ ਮੇਰੇ ਵਰਗੇ ਪ੍ਰਬੰਧਕ ਜੀ ਹੈਗੇ ਨੇ, ਹੋਰ ਆਪਣੇ ਬੰਦੇ ਜਿਹੜੇ ਕਰ ਸਕਦੇ ਨਾਲ ਉਹਨਾਂ ਨੂੰ, ਤੇ ਉਹਨਾਂ ਨੂੰ ਵੀ, ਉਹ ਵੀਰਾਂ ਨੂੰ ਵੀ ਜਿੰਨਾ ਕੋਲ ਥੋੜੀ ਨੌਲੇਜ ਹੈਗੀ, ਸਾਰਾ ਕੁਝ ਜ਼ਰੂਰ ਕਹੂੰਗਾ ਵੀ ਥੋੜਾ ਟਾਈਮ ਆਪਣੇ ਜਿਹੜੀ ਯੰਗਸਟਰ ਜਨਰੇਸ਼ਨ ਹੈ ਉਹ ਆਲ ਦੀ ਉਹਦੀ ਕੱਢਿਆ ਕਰੋ। ਉਹ 'ਚ ਜਦੋਂ ਸਾਡੀ ਹੀ ਕੌਮ ਦੀ ਤਰੱਕੀ ਹੈ, ਸਾਡੀ ਸਾਰੇ ਦੀ ਭਾਈਵਾਲੇ ਦੀ ਤਰੱਕੀ ਹੈ, ਸਾਡੀ ਕਮਿਊਨਿਟੀ ਦੀ ਤਰੱਕੀ ਹੈ, ਤੇ ਜਿਹੜਾ ਅਸੀਂ ਸਿਰ ਉੱਚਾ ਕਰਕੇ ਅਸੀਂ ਕਰਦੇ, ਸਾਡੇ ਸਾਰਾ ਸਿਰ ਸਾਡੀ ਕਮਿਊਨਿਟੀ ਨੇ ਬਹੁਤ ਉੱਚਾ ਵੀ ਕਰਾਇਆ, ਪਰ ਕਈ ਵਾਰੀ ਥੋੜਾ ਜਿਹਾ ਦੁੱਖ ਲੱਗਦਾ, ਦਿਲ ਨੂੰ ਸੱਟ ਲੱਗਦੀ ਜਦੋਂ ਕੋਈ ਆਪਣੇ ਭਾਈਵਾਲੇ ਦਾ ਕੋਈ ਇੱਕ ਬੰਦਾ ਕੋਈ ਵਿੱਚ ਚਰਚਾ ਦਾ ਵਿਸ਼ਾ ਬਣ ਜਾਏ। ਤੇ ਹਾਂਜੀ, ਤੇ ਉਹ 'ਚ ਇਹ ਜ਼ਰੂਰੀ ਹੈ ਕਿ ਮੇਰੀ ਇਹੋ ਹੀ ਹੈਗੀ ਉਹਨਾਂ ਨੂੰ ਗੁਜ਼ਾਰਿਸ਼ ਕਿ ਵੀਰ ਭਰਾਵਾਂ ਨੂੰ ਕਿ ਸ਼ਾਰਟਕਟ ਵੱਲ ਨੂੰ ਨਾ ਚਲੋ। ਗਲਤ ਬੰਦੇ ਵੀ ਤੁਹਾਨੂੰ ਬਹੁਤ ਮਿਲਣਗੇ, ਆਪਣੇ ਦਿਲ ਦੀ ਗੱਲ ਸੁਣੋ, ਉਹਨੂੰ ਦੇਖੋ ਵੀ ਇਹ ਸਹੀ ਹੈ ਕਿ ਨਹੀਂ। ਕਈ ਚੀਜ਼ਾਂ ਤੁਹਾਨੂੰ ਦਿਖਣਗੀਆਂ ਵੀ ਬਹੁਤ ਸ਼ਾਰਟਕਟ ਦਿਖਾ ਰਹੇ ਨੇ, ਤੇ ਇਫ ਇਟਸ ਟੂ ਗੁੱਡ ਟੂ ਬੀ ਟਰੂ, ਇਟ ਇਜ਼ ਟੂ ਗੁੱਡ ਟੂ ਬੀ ਟਰੂ। ਤੇ ਬਿਲਕੁਲ ਸਹੀ ਤਰੀਕੇ ਨਾਲ ਚੱਲੋ। ਵੱਡੇ ਗਾਈਡ ਕਰਨ ਲਈ ਤੁਹਾਨੂੰ ਬਹੁਤ ਬੰਦੇ ਬੈਠੇ ਨੇ। ਥੈਂਕ ਯੂ ਜੁਝਾਰ ਸਾਹਿਬ। ਵੱਖ-ਵੱਖ ਸਮਿਆਂ ਦੇ ਉੱਤੇ ਤੁਹਾਡੇ ਨਾਲ ਕਮਿਊਨਿਟੀ ਲੈਵਲ ਦੇ ਉੱਤੇ ਮੁਲਾਕਾਤਾਂ ਹੁੰਦੀਆਂ ਰਹਿਣਗੀਆਂ। ਐਂਡ ਕੀਪ ਅਪ ਗੁੱਡ ਵਰਕ ਐਂਡ ਆਲਸੋ ਕੀਪ ਅਪ ਦਾ ਸਪਿਰਿਟ, ਜਿਹੜੀ ਸਪਿਰਿਟ ਦੇ ਨਾਲ ਤੁਸੀਂ ਅੱਗੇ ਵਧ ਰਹੇ ਹੋ। ਮੈਨੂੰ ਪੂਰੀ ਉਮੀਦ ਹੈ ਕਿ ਜ਼ਰੂਰ ਸਾਡੇ ਜਿਹੜੇ ਨਵੇਂ ਪੂਰ ਦੇ ਮੁੰਡੇ ਕੁੜੀਆਂ ਇਹਨਾਂ ਨਕਸ਼ੇ ਕਦਮਾਂ ਨੂੰ ਅਖਤਿਆਰ ਕਰਨਗੇ, ਔਰ ਮੈਂ ਉਮੀਦ ਕਰਦਾ ਕਿ JSR ਦੀਆਂ ਜਿਹੜੀਆਂ ਵੈਨਾਂ ਸਾਨੂੰ ਪਿੱਛੇ ਨਜ਼ਰ ਆ ਰਹੀਆਂ ਫੋਟੋ ਦੇ ਵਿੱਚ, ਇਹਨਾਂ ਦੀ ਗਿਣਤੀ ਵੀ ਵੱਧਦੀ ਜਾਵੇਗੀ, ਤੇ ਲੋਗੋ ਤੁਹਾਡਾ ਸੁਖਨਾ ਬਹੁਤ ਸੋਹਣਾ, ਕਲਰਫੁਲ। ਥੈਂਕ ਯੂ ਜੀ, ਥੈਂਕ ਯੂ ਵੈਰੀ ਮਚ ਪਰਮਿੰਦਰ ਜੀ। ਦੇਖੋ ਸਾਡੀ ਆਪਣੇ ਜਿੰਨੇ ਹੀ ਆਪਣੇ ਸਰੋਤੇ ਨੂੰ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਤੇ ਤੁਹਾਡੇ ਗਰੁੱਪ ਦਾ ਵੀ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਵੀ ਹਮੇਸ਼ਾ ਸਾਡੇ ਨਾਲ ਖੜਦੇ ਹੋ। ਥੈਂਕ ਯੂ ਵੈਰੀ ਮਚ ਵੀਰ ਜੀ। ਸ਼ੁਕਰੀਆ ਜੀ ਦੋਸਤੋ। JSR ਤੋਂ ਗੱਲਾਂ ਹੋ ਰਹੀਆਂ ਸਨ ਵੀਰ ਜੁਝਾਰ ਸਿੰਘ ਰੰਧਾਵਾ ਹੋਣਾ ਦੇ ਨਾਲ। ਜੇ ਰੰਧਾਵਾ ਕਮਿਊਨਿਟੀ ਦੇ ਵਿੱਚ ਇਹਨਾਂ ਨੂੰ ਜਾਣਿਆ ਜਾਂਦਾ ਹੈ, ਤੇ ਬੜੇ ਵੈਲ ਕੁਆਲੀਫਾਈਡ ਪਰਸਨ ਨੇ, ਆਪਣੇ ਖੇਤਰ ਦੇ ਮਾਹਰ ਨੇ। 0275777221 ਉਹਨਾਂ ਦਾ ਸਿੱਧਾ ਮੋਬਾਈਲ ਨੰਬਰ ਹੈ। ਜੇ ਉਹ ਫੋਨ ਨਾ ਵੀ ਚੱਕਣ, ਤੁਸੀਂ ਮੈਸੇਜ ਛੱਡ ਦੇਣਾ, ਫੋਲੋ ਅਪ ਜ਼ਰੂਰ ਕਰਦੇ ਨੇ। 0800577722 ਦੇ ਤੇ ਪ੍ਰੋਂਪਟਲੀ ਇਹਨਾਂ ਦੀ ਟੀਮ ਜਿਹੜੀ ਹੈ ਰਿਸਪੌਂਡ ਕਰਦੀ ਹੈ। ਤੇ ਜਿਹੜਾ ਐਡਰੈਸ ਤੁਹਾਡੇ ਨਾਲ ਸਕਰੀਨ ਦੇ ਉੱਤੇ ਮੈਂ ਸਾਂਝਾ ਕਰ ਰਿਹਾ, ਜਿਵੇਂ ਉਹਨਾਂ ਨੇ ਜ਼ਿਕਰ ਕੀਤਾ ਸੀ ਕਿ ਆਕਲੈਂਡ
ਨਿਊਜ਼ੀਲੈਂਡ ਦੇ ਵਿੱਚ ਵੀ ਟਾਕਨੀ ਦਾ ਐਡਰੈਸ ਜਿਹੜਾ ਤੁਸੀਂ ਸਾਡੀ ਸਕਰੀਨ ਤੋਂ ਪ੍ਰਾਪਤ ਕਰ ਸਕਦੇ ਹੋ। ਜੁਝਾਰ ਸਿੰਘ ਜੀ, ਇਸ ਗੱਲਬਾਤ ਦੇ ਵਿੱਚ ਸ਼ਾਮਲ ਹੋਣ ਦੇ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਯੂ ਹੈਵ ਅ ਗੁੱਡ ਡੇ। ਥੈਂਕ ਯੂ ਵੈਰੀ ਮਚ। ਥੈਂਕ ਯੂ ਜੀ, ਥੈਂਕ ਯੂ। ਦੋਸਤੋ, ਇਹ ਸਨ ਵੀ ਜੁਝਾਰ ਸਿੰਘ ਰੰਧਾਵਾ, ਜਿਨ੍ਹਾਂ ਦੀਆਂ ਸਾਰੀਆਂ ਜਿਹੜੀਆਂ ਜਾਣਕਾਰੀਆਂ ਇਸ ਵਕਤ ਸਕਰੀਨ ਦੇ ਉੱਤੇ ਨਜ਼ਰ ਆ ਰਹੀਆਂ, ਔਰ ਮੈਂ ਅੱਗੇ ਚੱਲ ਕੇ ਉਮੀਦ ਕਰਦਾ ਕਿ ਤੁਸੀਂ ਜ਼ਰੂਰ ਇਹਨਾਂ ਨੂੰ ਆਪਣਾ ਸਾਥ ਤੇ ਸਹਿਯੋਗ ਦਿੰਦੇ ਰਹਿਣਾ।